सतगुर आयो शरण तुहारी, मिलाय सुख नाम हर सुभा, चिंता लाहे हमारी, कन हर बूंद बसुरो मावल, कुसम बसंत गणंत नायावै, रव सस किरण उदर सागर को, गंग तरंग अंत को पावै, रुद्र ध्यान ज्ञान सतगुर कै, कब जन पल उनह जो गावै, पल्ले अमरदास गुण तेरे, तेरी उपमा तुहे बन आवै, कहां बुद्ध प्रभ तुच्छ हमारी, बरन सकै महिमा जो तिहारी, हम न सकत कर सिफत तुम्हारी, आप लेहो तुम कथा सुधारी, कहां लगै एहो कीट बखाना, महिमा तोर तुही प्रभ जाना, पिता जन्म जिम पूत ना पावै, कहां तबन का भेद बतावै, अमें दृष्ट शुभ करै हरै अग पाप सकल मल, काम क्रोध अर लोभ मोह वस करै सबै बल, सदा सुख मन वसै दुख संसार खोवै, गुर नव निद दरियाओ, जन्म हम कालख तोवै, सुकहु टल गुर सेविया, अहनिस सहज सुबाए, दर्शन परसै गुरु कै, जन्म मरण दुख जाए, दर्शन परसै गुरु कै, जन्म मरण दुख जाए, सतनाम श्रे वाहे गुरु साहेब जेओ, माझ महला तेजा, एको आप फिरै परछन्ना, गुरमुख वेखाता एहो मन पिन्ना, तृष्णा तज सहज सुख पाया, एको मन वसावणिया, एको आप फिरै परछन्ना, गुरमुख वेखाता एहो मन पिन्ना, तृष्णा तज सहज सुख पाया, एको मन वसावणिया, हौं वारे जियो वारे, एकस स्यों चित लावणिया,
गुरमते मन इकत कहर आया सच रंग रंगावणया रहाओ एहो जग भुला तैं आप भुलाया एक विसार दूजै लोभाया आन दिन सदा फिरै भ्रम भूला बिन नावै दुख पावणया जो रंग राते कर्म विधाते गुर सेवाते जुग चारे जाते जिसनो आप दे वड़े आए हर कै नाम समावणया माया मोहे हर चेतै नाहे जामपुर बद्धा दुख सहाहे अन्ना बोला किश नदर ना आवै मन मुख पाप पचावणया माया मोहे हर चेतै नाहे जामपुर बद्धा दुख सहाहे अन्ना बोला किश नदर ना आवै मन मुख पाप पचावणया वाहे गुरु जी का खालसा वाहे गुरु जी के फतेह फतेह सच्चे पातशाह दीना बंधु कृपा दे सागर जाग दी जोत धन साहिब श्री गुरु ग्रंथ साहिब जी महाराज हजूर दी परम कृपालता सदका आप जी पंथ दे महान पवित्र स्थान तख्त सचखंड श्री हजूर श्री अबचल नगर साहिब विखे दर्शन दीदार करदे हुए संगत दियां कड़ियां दा लाहा प्राप्त कर रहे हो। धन गुरु गोबिंद सिंह सच्चे पातशाह जी महाराज दीन दयाल सतगुरु जी दे पावन स्थान दी चरण तोड़न माप परस रहे हो जिस पवित्र स्थान दे दर्शन करन नूं गुरसिखां दा हिरदा बड़ी बेबलता नाल लोचदा रहिंदा है। हजूर दे पावन तख्त अस्थान दी शोभा शब्दां नाल बयान नहीं कीती जा सकती। नानक गुरु गोबिंद सिंह जी पूर्ण गुर अवतार जगमग जोत बिराज रही श्री अबचल नगर अपार ऐसा सतगुरु जी दा पवित्र स्थान अपने जन्म नूं सफल बना रहे हो आप। तख्त साहिब दे उपर होले दा आगाज होया है बसंत रुत खुशियां ते खेड़ियां दी रुत है। बसंत राग सच्चे पातशाह जी दे हजूर पढ़े जांदे है। तख्त साहिब दे उपर हजूर दा श्री मुखवाक भी बसंत राग विचों लिया जांदा है। रागी सिंह बसंत की वार दियां पौड़ियां लाउंदे है। इस पवित्र बाणी दा उपदेश
ਸਾਨੂੰ ਅੰਦਰ ਦਾ ਖੇੜਾ ਪ੍ਰਦਾਨ ਕਰਦਾ ਹੈ। ਜਦੋਂ ਹੋਲੇ ਦਾ ਆਗਾਜ਼ ਹੁੰਦਾ ਹੈ ਸਾਧ ਸੰਗਤ ਜੀ, ਇਹ ਰੰਗਾਂ ਅਤੇ ਖੁਸ਼ੀਆਂ ਦਾ ਭਰਿਆ ਹੋਇਆ ਤਿਉਹਾਰ ਹੈ। ਭਾਵੇਂ ਕਿ ਬੜੇ ਨਾਜ਼ੁਕ ਸਮੇਂ ਵੀ ਕੌਮ 'ਤੇ ਆਏ, ਪਰ ਕੌਮ ਨੇ ਆਪਣੀ ਜੋ ਵਿਲੱਖਣਤਾ ਹੈ ਉਸ ਨੂੰ ਨਹੀਂ ਛੱਡਿਆ। ਇਹ ਸਾਡੀ ਵਿਲੱਖਣਤਾ ਦਾ ਪ੍ਰਤੀਕ ਹਨ ਪਵਿੱਤਰ ਪੁਰਬ, ਜੋ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਹੈ। ਮਹਾਰਾਜ ਜੀ ਦੇ ਪਵਿੱਤਰ ਸਥਾਨਾਂ 'ਤੇ ਬਹੁਤ ਪਿਆਰ ਸ਼ਰਧਾ ਨਾਲ ਸੰਗਤਾਂ ਇਕੱਤਰ ਹੋ ਕਰਕੇ ਇਸ ਪੁਰਬ ਨੂੰ ਮਨਾਉਂਦੀਆਂ। ਕੱਲ੍ਹ ਸਵੇਰ ਦੇ ਵਕਤ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਨਮਸਕਾਰ ਕਰਨ ਦਾ ਸੁਭਾਗ ਮਿਲਿਆ। ਉੱਥੇ ਵੀ ਰਾਤ ਦੇ ਦੀਵਾਨ ਸਜੇ ਸਿੰਘ ਦੱਸ ਰਹੇ ਸਨ ਕਿ ਹੋਲੇ ਦੇ ਪੁਰਬ ਦੀ ਆਰੰਭਤਾ ਹੋਈ ਹੈ ਰਾਤ ਦੇ ਦੀਵਾਨਾਂ ਵਿੱਚ। ਤਖ਼ਤ ਸਾਹਿਬ 'ਤੇ ਵੀ ਅੱਜ ਆਰੰਭਤਾ ਹੋਈ ਹੈ। ਬੜੀ ਸ਼ਾਨੋ ਸ਼ੌਕਤ ਨਾਲ ਹੋਲਾ ਮਹੱਲਾ ਖੇਡਿਆ ਜਾਵੇਗਾ। ਆਪ ਸੰਗਤਾਂ ਬੜੇ ਉਤਸ਼ਾਹ ਨਾਲ ਹਜ਼ੂਰ ਦੇ ਪਵਿੱਤਰ ਸਥਾਨ ਦੇ ਦਰਸ਼ਨ ਦੀਦਾਰ ਕਰਨ ਲਈ ਪੁੱਜੇ ਹੋ। ਮਹਾਰਾਜ ਜੀ ਦੇ ਅੰਮ੍ਰਿਤ ਸ਼ਬਦ ਦੀ ਜੋ ਲੜੀਵਾਰ ਕਥਾ ਰੋਜ਼ਾਨਾ ਸਾਧ ਸੰਗਤ ਜੀ ਚੱਲਦੀ ਹੈ, ਆਓ ਪਿਆਰ ਸ਼ਰਧਾ ਨਾਲ ਮਹਾਰਾਜ ਜੀ ਦਾ ਅੰਮ੍ਰਿਤ ਉਪਦੇਸ਼ ਮਨ ਇਕਾਗਰ ਕਰਕੇ ਸਰਵਣ ਕਰੀਏ। ਨਾਲ ਨਾਲ ਹੋਲੇ ਮਹੱਲੇ ਦੇ ਸੰਬੰਧ ਵਿੱਚ ਥੋੜ੍ਹਾ ਸਮਾਂ ਰੋਜ਼ ਸਤਿਗੁਰੂ ਜੀ ਦੇ ਉਪਦੇਸ਼ 'ਤੇ ਕਥਾ ਹੋਇਆ ਕਰੇਗੀ। ਗਰੀਬ ਨਿਵਾਸ ਸੱਚੇ ਪਾਤਸ਼ਾਹ ਤੋਂ ਹੱਥ ਜੋੜ ਕਰਕੇ ਆਪਾਂ ਸਿੱਖੀ ਮੰਗੀਏ। ਇਹਨਾਂ ਪੁਰਬਾਂ 'ਤੇ ਕਿਰਤੀ ਸਿੱਖ ਮਹਾਰਾਜ ਜੀ ਦਾ ਦਰਸ਼ਨ ਕਰਨ ਲਈ ਉਚੇਚੇ ਤੌਰ 'ਤੇ ਆਇਆ ਕਰਦੇ, ਦਸਾਂ ਨੌਹਾਂ ਦੀ ਕਿਰਤ ਜਿੱਥੇ ਕਰਦੇ ਹੈ, ਦਸਵੰਧ ਕੱਢਦੇ ਹੈ, ਧਰਮ ਕਮਾਉਂਦੇ ਹੈ, ਸੱਚੇ ਪਾਤਸ਼ਾਹ ਜੀ ਮਹਾਰਾਜ ਤੋਂ ਜਾਚਨਾ ਕਰਦੇ ਆ, ਮਹਾਰਾਜ ਸਾਡੀ ਸੁਰਤ ਸ਼ਬਦ ਵਿੱਚ ਮਿਲ ਜਾਵੇ, ਮਹਾਰਾਜ ਸਾਡੇ ਕੋਲੋਂ ਦੇਹ ਭਾਵ ਛੁੱਟ ਜਾਵੇ, ਆਪ ਦੇ ਵਾਸਤਵ ਸਰੂਪ ਨੂੰ ਮਹਾਰਾਜ ਪਹਿਚਾਣ ਸਕੀਏ। ਇਹ ਗੁਰੂ ਘਰ ਗੁਰਸਿੱਖ ਲਾਹਾ ਲੈਂਦੇ ਆ ਕੇ, ਕਿਉਂਕਿ ਦੇਹ ਦਾ ਅਧਿਆਸ ਸਾਧ ਸੰਗਤ ਜੀ ਨਹੀਂ ਛੁੱਟਦਾ ਹੈ। ਇਹ ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪ੍ਰਸਾਦ ਦਿੱਤਾ ਸੰਸਾਰ ਦੇ ਜੀਆਂ ਨੂੰ, ਜੋਗੀ ਮੁਨੀ ਰਿਖੀ ਲੋਕ ਬੜਾ ਬੜਾ ਲੰਮਾ ਤਪੱਸਿਆ ਕਰਦੇ ਅਤੇ ਲੱਖਾਂ ਬਰਸਾਂ ਦੀ ਤਪੱਸਿਆ ਨਾਲ ਵੀ ਦੇਹ ਅਧਿਆਸ ਨਹੀਂ ਸੀ ਸੁੱਟਦਾ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਐਸੀ ਕਿਰਪਾ ਆਪਣੇ ਸਿੱਖਾਂ 'ਤੇ ਕੀਤੀ ਹੈ। ਮਹਾਰਾਜ ਜੀ ਨੇ ਜੀਵਨ ਦੇ ਜਿਉਣ ਦਾ ਢੰਗ ਦੱਸਿਆ ਹੈ, ਜੀਵਨ ਦੀ ਜੁਗਤ ਸੱਚੇ ਪਾਤਸ਼ਾਹ ਨੇ ਦੱਸੀ ਹੈ ਕਿ ਬਾਹਰੋਂ ਸੰਸਾਰ ਦੇ ਵਿਹਾਰ ਵੀ ਕਰਨੇ ਪਰ ਅੰਦਰੋਂ ਸੁਰਤ ਨਿਰੰਕਾਰ ਵਿੱਚ ਟਿਕਾਉਣੀ। ਕਿਉਂਕਿ ਜੋਗੀ ਕਹਿੰਦੇ ਸੀ ਜੇ ਸੰਸਾਰ ਦੇ ਧੰਦੇ ਕਰਨੇ ਹੈ ਤਾਂ ਪ੍ਰਭੂ ਨੂੰ ਨਹੀਂ ਮਿਲਿਆ ਜਾ ਸਕਦਾ। ਸੰਸਾਰ ਇੱਕ ਦਲਦਲ ਹੈ, ਇਹ ਇੱਕ ਜਿਲਣਵੈਂ, ਇਹਦੇ ਵਿੱਚ ਫਸਿਆ ਹੋਇਆ ਮਨੁੱਖ ਮੋਕਸ਼ ਨੂੰ ਨਹੀਂ ਪ੍ਰਾਪਤ ਹੋ ਸਕਦਾ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕੀਤੀ, ਸ਼ਬਦ ਦੀ ਦਾਤ ਦੇ ਕੇ ਮਹਾਰਾਜ ਜੀ ਨੇ ਇਸ ਜਿਲਣ ਵਿੱਚੋਂ ਜੀਵਾਂ ਨੂੰ ਕੱਢਿਆ। ਇਸ ਖੁੱਬਣ ਵਿੱਚ ਰਹਿੰਦਿਆਂ ਹੋਇਆਂ ਹੀ ਉਹ ਇਸ ਖੁੱਬਣ ਤੋਂ ਬਚ ਗਏ, ਸੱਚੇ ਪਾਤਸ਼ਾਹ ਜੀ ਦੇ ਸ਼ਬਦ ਨਾਲ ਆਪਣੀ ਸੁਰਤ ਨੂੰ ਜੋੜ ਕਰਕੇ। ਇਹ ਅਸ਼ਟਪਦੀਆਂ ਦੀ ਬਾਣੀ ਆਰੰਭ ਹੋਈ ਹੈ ਸਾਧ ਸੰਗਤ ਜੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸ਼ਬਦਾਂ ਤੋਂ ਆਰੰਭਤਾ ਹੋਈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਇਹ ਪਵਿੱਤਰ ਸ਼ਬਦ ਆ ਰਿਹਾ ਹੈ। ਦੀਨ ਦਿਆਲ ਸਤਿਗੁਰੂ ਜੀ ਜਿਵੇਂ ਕਿਰਪਾ ਕਰਦੇ ਆ ਸੱਚੇ ਪਾਤਸ਼ਾਹ, ਆਓ ਪਿਆਰ ਨਾਲ ਸਰਵਣ ਕਰੀਏ। ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦਾ ਧਿਆਨ ਕਰਦੇ ਹੋਏ ਆਖੋ ਜੀ ਸਤਨਾਮ।
ਸ਼੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਤ ਨਾਮ ਸ਼੍ਰੀ ਵਾਹਿਗੁਰੂ ਜੇ ਮਾਝ ਮਹਲਾ ਤੀਜਾ। ਸਤ ਸੰਗਤ ਜੀ, ਰਾਗ ਮਾਝ ਦੇ ਅੰਦਰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਹਜ਼ੂਰ ਆਪਣੀ ਪਰਮ ਪਵਿੱਤਰ ਰਸਨਾ ਤੋਂ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇੱਕੋ ਆਪ ਫਿਰੈ ਪਰਛੰਨਾ। ਸੱਚੇ ਪਾਤਸ਼ਾਹ ਜੀ ਦੇ ਕੋਲ ਸਿੱਖਾਂ ਨੇ ਬੇਨਤੀ ਕੀਤੀ ਹੈ, ਹਜ਼ੂਰ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ 'ਤੇ ਸੱਚੇ ਪਾਤਸ਼ਾਹ ਜੀਆਂ ਨੂੰ ਨਿਹਾਲ ਕਰ ਰਹੇ ਹੈ, ਐਸੇ ਐਸੇ ਲੋਕ ਜਿਨ੍ਹਾਂ ਨੇ ਕਦੇ ਮਨ ਕਰਕੇ ਸੁੱਖ ਨਹੀਂ ਵੇਖਿਆ, ਸਤਿਗੁਰੂ ਜੀ ਦੇ ਦਰਸ਼ਨ ਮਾਤਰ ਸੇ ਬਲਦੇ ਹੋਏ ਚਿੱਤਾਂ ਨੂੰ ਠੰਡਕ ਮਿਲਦੀ ਹੈ। ਮਹਾਰਾਜ ਜੀ ਦੇ ਘਰ ਤੋਂ ਜਿੱਥੇ ਲੰਗਰ ਛਕਦੇ ਹੈ, ਪੇਟ ਦੀ ਤ੍ਰਿਪਤੀ ਹੁੰਦੀ ਹੈ, ਉੱਥੇ ਸੱਚੇ ਪਾਤਸ਼ਾਹ ਤੋਂ ਉਪਦੇਸ਼ ਲੈ ਕਰਕੇ ਆਤਮਾ ਵੀ ਤ੍ਰਿਪਤ ਹੋ ਜਾਂਦੀ ਹੈ। ਸਿੱਖਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਜੀ ਵਾਹਿਗੁਰੂ ਪ੍ਰਤੱਖ ਕਿਉਂ ਨਹੀਂ ਮਹਾਰਾਜ ਦਿਸਦਾ? ਕਿਉਂਕਿ ਸੱਚੇ ਪਾਤਸ਼ਾਹ ਜੀ ਇੱਕ ਨਾਮ ਦਾ ਉਪਦੇਸ਼ ਦਿੰਦੇ ਹੈ ਗਰੀਬ ਨਿਵਾਜ। ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਇੱਕ ਤੋਂ ਬਿਨਾਂ ਹੋਰ ਕੁਝ ਵੇਖਣਾ ਸਿੱਖੋ ਭਰਮ ਹੁੰਦਾ ਹੈ। ਸਿੱਖਾਂ ਨੇ ਫਿਰ ਬੇਨਤੀ ਕੀਤੀ, ਮਹਾਰਾਜ ਜੀ ਸਾਨੂੰ ਵਾਹਿਗੁਰੂ ਕਿਉਂ ਨਹੀਂ ਦਿਖਾਈ ਦਿੰਦਾ? ਅਤੇ ਜੇ ਮਹਾਰਾਜ ਦਿਸਦਾ ਹੈ ਵਾਹਿਗੁਰੂ ਤਾਂ ਉਹ ਕਿਸ ਨੂੰ ਦਿਖਾਈ ਦਿੰਦਾ ਹੈ? ਆਪ ਕਿਰਪਾ ਕਰਕੇ ਦੱਸੋ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਸਿੱਖਾਂ ਦੇ ਪ੍ਰਸ਼ਨ ਸੁਣ ਕਰਕੇ ਹਜ਼ੂਰ ਆਪਣੀ ਪਰਮ ਪਵਿੱਤਰ ਰਸਨਾ ਤੋਂ ਸਿੱਖਿਆ ਦਿੰਦੇ ਹੈ। ਇਹ ਸ਼ਬਦ ਦੇ ਅੰਦਰ ਮਹਾਰਾਜ ਜੀ ਦੱਸਣਗੇ ਕਿ ਵਾਹਿਗੁਰੂ ਗੁਪਤ ਕਿਉਂ ਹੈ, ਕਿੰਨਾ ਵਾਸਤੇ ਉਹ ਲੁਕਿਆ ਹੋਇਆ ਹੈ, ਕਿੰਨਾ ਵਾਸਤੇ ਉਹ ਪ੍ਰਗਟ ਹੈ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਇਸ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰ ਰਹੇ ਹੈ। ਸੋਝੀ ਕਿਵੇਂ ਆਉਂਦੀ ਹੈ ਇਹ ਮਹਾਰਾਜ ਸਿੱਖਿਆ ਦੇਣਗੇ। ਹਜ਼ੂਰ ਫਰਮਾਉਂਦੇ ਹਨ, ਇੱਕੋ ਆਪ ਫਿਰੈ ਪਰਛੰਨਾ। ਮਹਾਰਾਜ ਕਹਿੰਦੇ ਹੈ ਤਾਂ ਇੱਕੋ ਇੱਕੋ ਆਪ, ਉਹਦੇ ਤੋਂ ਬਿਨਾਂ ਸਿੱਖੋ ਦੂਸਰਾ ਕੋਈ ਨਹੀਂ ਹੈ, ਪਰ ਉਹ ਆਪ ਪਰਛਿੰਨ ਗੁਪਤ ਹੋ ਰਿਹਾ ਹੈ, ਗੁਪਤ ਰੂਪ ਵਿੱਚ ਵਿਚਰ ਰਿਹਾ ਹੈ। ਤੂੰ ਹਿਰਦੈ ਹੈ ਗੁਪਤ ਵਸਹਿ ਦਿਨ ਰਾਤੀ, ਤੇਰਾ ਭਾਉ ਨਾ ਬੁੱਝ ਹੈ ਗਾਵਾਰੀ। ਜਿਹੜਾ ਪਾਮਰ ਪੁਰਖ ਵੈ ਗਾਵਾਰ ਵੈ, ਉਹਨੂੰ ਇਸ ਗੱਲ ਦੀ ਰੱਤਾ ਮਾਤਰ ਵੀ ਸੋਝੀ ਨਹੀਂ ਆਉਂਦੀ ਕਿ ਮੇਰੇ ਅੰਦਰ ਸੱਤਾ ਮੈਨੂੰ ਚਲਾ ਰਹੀ ਹੈ, ਸਾਰੀ ਕਾਇਨਾਤ ਜਿਸ ਦੀ ਆਗਿਆ ਵਿੱਚ ਚੱਲ ਰਹੀ ਹੈ, ਰੱਤਾ ਮਾਤਰ ਵੀ ਉਹਦਾ ਸਪਰਸ਼ ਨਹੀਂ ਜੀਵ ਨੂੰ ਪ੍ਰਾਪਤ ਹੁੰਦਾ, ਕਿਉਂਕਿ ਗਾਫਲਤ ਆਈ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਇੱਕੋ ਇੱਕੋ ਆਪ ਪਰਮੇਸ਼ਰ ਪਰਛਿੰਨ ਹੋ ਕਰਕੇ, ਗੁਪਤ ਰੂਪ ਹੋ ਕਰਕੇ ਵਰਤ ਰਿਹਾ ਹੈ। ਗੁਪਤ ਕਿੰਨਾ ਵਾਸਤੇ ਹੈ ਇਹ ਸਤਿਗੁਰੂ ਜੀ ਦੱਸਣਗੇ। ਇਹਨਾਂ ਅੱਖਾਂ ਨਾਲ ਪਰਮੇਸ਼ਰ ਦਿਖਾਈ ਨਹੀਂ ਦਿੰਦਾ, ਭਾਵੇਂ ਕਿ ਸੰਸਾਰ ਦੇ ਅੰਦਰ ਹੋਰ ਵੀ ਧਾਰਮਿਕ ਗ੍ਰੰਥ ਵਾਹਿਗੁਰੂ ਜੀ ਦੀ ਹੋਂਦ ਦਾ ਨਿਸ਼ਚਾ ਦਿੰਦੇ ਹੈ, ਪਰ ਸਤ ਸੰਗਤ ਜੀ ਵਾਹਿਗੁਰੂ ਦਾ ਦਰਸ਼ਨ ਕਰਨ ਵਾਸਤੇ ਉਹ ਕਹਿੰਦੇ ਹੈ ਕਿ ਇਹਨਾਂ ਅੱਖਾਂ ਨਾਲ ਵਾਹਿਗੁਰੂ ਨੂੰ ਵੇਖਿਆ ਨਹੀਂ ਜਾ ਸਕਦਾ। ਪਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਹੈ ਜਬ ਦੇਖਾਂ ਤਬ ਗਾਵਾਂ, ਤੋਂ ਜਨ ਧੀਰਜ ਪਾਵਾਂ। ਮਹਾਰਾਜ ਜੀ ਨੇ ਕਿਹਾ ਨਾਨਕ ਸੇ ਅੱਖੜੀਆਂ ਬੇਅੰਨ, ਜਿੰਨੀ ਡਸੰਦੋ ਮਾਪਰੀ,
ਉਹ ਅੱਖਾਂ ਹੋਰ ਨੇ ਜਿਨ੍ਹਾਂ ਨਾਲ ਮੇਰੇ ਵਾਹਿਗੁਰੂ ਦਾ ਦਰਸ਼ਨ ਹੁੰਦਾ ਹੈ, ਉਹ ਪ੍ਰੇਮ ਵਾਲੀਆਂ ਅੱਖਾਂ ਨੇ। ਜਦੋਂ ਇਹਨਾਂ ਹੀ ਨੇਤਰਾਂ ਵਿੱਚ ਪ੍ਰੇਮ ਉਤਰਦਾ ਨਾ, ਉਦੋਂ ਜਿਹੜਾ ਪ੍ਰਛੰਨਾ ਗੁਪਤ ਹੋ ਰਿਹਾ ਵਾਹਿਗੁਰੂ, ਉਹ ਪ੍ਰਗਟ ਹੋ ਜਾਂਦਾ ਹੈ, ਸਾਖਿਆਤ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਏਕੋ ਆਪ ਫਿਰੈ ਪ੍ਰਛੰਨਾ, ਪਰ ਵਿਸ਼ੇਸ਼ ਕਰਕੇ ਛਿੰਨਾ ਭਿੰਨ ਭਿੰਨ ਹੋ ਕਰਕੇ ਵਰਤ ਰਿਹਾ ਹੈ। ਹੈ ਤਾਂ ਇੱਕ ਹੀ ਪਰ ਛਿੰਨ ਛਿੰਨ ਹੋ ਕਰਕੇ ਦਿਖਾਈ ਦੇ ਰਿਹਾ, ਭਾਵ ਭਿੰਨ ਭਿੰਨ ਹੋ ਕਰਕੇ ਦਿਖਾਈ ਦੇ ਰਿਹਾ ਹੈ। ਕਿਤੇ ਅਮੀਰ ਦਿਸ ਰਿਹਾ, ਕਿਤੇ ਕੋਈ ਗਰੀਬ ਦਿਸ ਰਿਹਾ ਹੈ, ਕੋਈ ਸੁਖੀ ਦਿਸ ਰਿਹਾ, ਕੋਈ ਦੁਖੀ ਦਿਸ ਰਿਹਾ ਹੈ। ਸਤਿ ਸੰਗਤ ਜੀ, ਇਹ ਸੰਸਾਰ ਦੇ ਅੰਦਰ ਜਿਹੜਾ ਪ੍ਰਣਾਮ ਭਾਵ ਹੈ ਨਾ, ਇਹ ਬਿਰਤੀ ਨੂੰ ਭਿੰਨ ਭਿੰਨ ਕਰਕੇ ਪ੍ਰਤੀਤ ਕਰਵਾ ਰਿਹਾ ਹੈ। ਮਾਇਆ ਦੀ ਪ੍ਰਬਲਤਾ ਜਿਹੜੀ ਹੈ, ਇਹ ਜੀਵ ਨੂੰ ਭਿੰਨ ਭਿੰਨ ਕਰਕੇ ਦਿਖਾ ਰਹੀ ਹੈ ਸਾਰਾ ਕੁਛ। ਮਹਾਰਾਜ ਕਹਿੰਦੇ, ਹੈ ਤਾਂ ਭਿੰਨ ਨਹੀਂ ਗੁਰਸਿੱਖੋ, ਪਰ ਵਾਹਿਗੁਰੂ ਨੇ ਮਾਇਆ ਵਿੱਚ ਕਲਾ ਐਸੀ ਧਰ ਦਿੱਤੀ ਹੈ ਆਪਣੀ, ਕਿ ਮਾਇਆ ਦੇ ਪ੍ਰਭਾਵ ਕਰਕੇ ਇੱਕ ਵਾਹਿਗੁਰੂ ਭਿੰਨ ਭਿੰਨ ਕਰਕੇ ਦਿਖਾਈ ਦੇਣ ਲੱਗ ਪਿਆ ਹੈ। ਧਰਮਾਂ ਦੇ ਲੋਕ ਵੀ, ਸਾਧ ਸੰਗਤ ਜੀ, ਜੇ ਸੱਚੇ ਦਿਲ ਤੋਂ ਧਰਮ ਦੀ ਕਮਾਈ ਕਰਨ, ਤਾਂ ਉਹਦਾ ਫਿਰ ਕੋਈ ਕਿਸੇ ਨਾਲ ਵੈਰ ਅਤੇ ਵਿਰੋਧ ਨਹੀਂ ਹੁੰਦਾ। ਪਰ ਧਰਮ ਦੇ ਨਾਂ ਦੇ ਉੱਤੇ ਹੀ ਕਿੰਨੀ ਵੰਡੀ ਪਾਈ ਹੋਈ ਹੈ। ਕੋਈ ਆਪਣਾ ਰੱਬ ਵੱਖਰਾ ਬਣਾਈ ਫਿਰਦਾ ਹੈ, ਕੋਈ ਕਹਿੰਦਾ ਹੈ ਸਾਡਾ ਰੱਬ ਹੋਰ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਮਾਇਆ ਕਰਕੇ ਹੀ ਪਰਛਿੰਨਤਾ, ਪਰ ਵਿਸ਼ੇਸ਼ ਕਰਕੇ ਛਿੰਨ ਛਿੰਨ ਭਿੰਨ ਭਿੰਨ ਦਿਖਾਈ ਦੇ ਰਿਹਾ ਹੈ, ਵੱਖਰਾ ਪ੍ਰਤੀਤ ਹੋ ਰਿਹਾ ਹੈ। ਪਰ ਬ੍ਰਹਮ ਗਿਆਨੀ ਦੇ ਅੰਦਰ ਸਤਿਗੁਰੂ ਜੀ ਕਹਿੰਦੇ, ਪਰ ਵਿਸ਼ੇਸ਼ ਕਰਕੇ ਛਿੰਨਾ ਉਹ ਆਪ ਹੀ ਵਿਚਰ ਰਿਹਾ ਹੈ। ਬ੍ਰਹਮ ਗਿਆਨੀ ਦੇ ਅੰਦਰ ਉਹ ਆਪ ਹੀ ਆਪਣੇ ਸਰੂਪ ਨੂੰ ਪ੍ਰਗਟ ਕਰ ਰਿਹਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ, ਉਹਨਾਂ ਨੂੰ ਗੁਰਸਿੱਖੋ ਅਨੁਭਵ ਹੁੰਦਾ ਹੈ, ਗਿਆਨ ਹੁੰਦਾ ਹੈ। ਹੈ ਤਾਂ ਵਾਹਿਗੁਰੂ ਇੱਕੋ ਇੱਕ ਆਪ, ਉਹਦੇ ਤੋਂ ਬਿਨਾਂ ਹੋਰ ਕੋਈ ਭਿੰਨ ਚੀਜ਼ ਨਹੀਂ ਹੈ। ਪਰ ਮਾਇਆ ਦੇ ਕਰਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਉਹ ਮਾਇਆ ਦਾ ਪ੍ਰਭਾਵ ਇਹੋ ਜਿਹਾ ਪਿਆ ਹੋਇਆ ਕਿ ਜੀਵਾਂ ਨੂੰ ਵਾਹਿਗੁਰੂ ਦਾ ਸਰੂਪ ਗੁਪਤ ਦਿਸ ਰਿਹਾ, ਦਿਸ ਨਹੀਂ ਰਿਹਾ, ਉਹ ਗੁਪਤ ਹੋ ਰਿਹਾ ਹੈ। ਜਿਵੇਂ ਪਾਣੀ ਦੇ ਉੱਤੇ ਬੂਰ ਆ ਜਾਂਦਾ ਹੈ, ਪਾਣੀ ਨਹੀਂ ਪ੍ਰਤੀਤ ਹੁੰਦਾ, ਇਵੇਂ ਮਹਾਰਾਜ ਕਹਿੰਦੇ ਮਾਇਆ ਦਾ ਬੂਰ ਆਇਆ ਪਿਆ, ਪਰਮੇਸ਼ਰ ਦਾ ਸਰੂਪ ਨਹੀਂ ਜੀਆਂ ਨੂੰ ਪ੍ਰਤੀਤ ਹੁੰਦਾ। ਇੱਕੋ ਇੱਕ ਵਾਹਿਗੁਰੂ ਆਪ ਆਪਣੀ ਮਾਇਆ ਕਰਕੇ ਜੀਆਂ ਨੂੰ ਇਉਂ ਪ੍ਰਤੀਤ ਹੋ ਰਿਹਾ, ਜੋ ਵਾਹਿਗੁਰੂ ਨੇ ਮਾਇਆ ਦਾ ਪਸਾਰਾ ਪਸਾਰਿਆ ਹੈ। ਉਹਦੇ ਕਰਕੇ ਮਹਾਰਾਜ ਕਹਿੰਦੇ, ਭਾਈ ਗੁਪਤ ਸਮਝਦੇ ਆ ਪਰਮੇਸ਼ਰ ਨੂੰ, ਪ੍ਰਤੱਖ ਨਹੀਂ ਸਮਝਦੇ ਹਨ। ਗੁਰਮੁਖ ਵੇਖਾ ਤਾਂ ਇਹੋ ਮਨ ਭਿੰਨਾ। ਜੇ ਮਹਾਰਾਜ ਕਹਿੰਦੇ, ਭਾਈ ਗੁਰੂ ਜੀ ਦੀ ਸਿੱਖਿਆ ਦੁਆਰਾ ਗੁਰਮੁਖ ਬਣ ਕਰਕੇ, ਮੁਖੀ ਗੁਰੂ ਜੀ ਤੋਂ ਉਪਦੇਸ਼ ਲੈ ਕਰਕੇ, ਪਿਆਰ ਦੀ ਨਿਗਾਹ ਨਾਲ ਜਦੋਂ ਵੇਖੀਏ ਨਾ, ਤਾਂ ਫਿਰ ਵਾਹਿਗੁਰੂ ਦਾ ਦਰਸ਼ਨ ਹੁੰਦਾ ਹੈ, ਫਿਰ ਉਹਦਾ ਦੀਦਾਰ ਪ੍ਰਾਪਤ ਹੁੰਦਾ ਹੈ, ਅਤੇ ਫਿਰ ਇਹ ਜਿਹੜਾ ਮਨ ਹੈ ਨਾ, ਉਹਦੇ ਪਿਆਰ ਵਿੱਚ ਭਿੱਜ ਜਾਂਦਾ ਹੈ। ਗੁਪਤ ਵਸ ਰਿਹਾ ਸਭ ਦੇ ਅੰਦਰ, ਪ੍ਰਤੀਤ ਨਹੀਂ ਹੋ ਰਿਹਾ ਜੀਆਂ ਨੂੰ, ਦੇਹ ਭਾਸ ਰਹੀ ਹੈ, ਆਪਣੀ ਬੁੱਧੀ ਦੀ ਲਿਆਕਤ ਭਾਸਦੀ ਹੈ, ਇਹ ਸਭ ਕੁਝ ਜਿਹੜਾ ਹੈ ਜੀਵ ਨੂੰ ਅਨੁਭਵ ਹੋ ਰਿਹਾ। ਪਰ ਜਿਸ ਪਰਮੇਸ਼ਰ ਦੇ ਕਰਕੇ ਸਭ ਕੁਝ ਵਰਤ ਰਿਹਾ, ਉਹ ਨਹੀਂ ਅਨੁਭਵ ਹੁੰਦਾ, ਕਿਉਂਕਿ ਪਰਮੇਸ਼ਰ ਨੇ ਭਾਣਾ ਹੀ ਇਸ ਤਰ੍ਹਾਂ ਦਾ ਵਰਤਾਇਆ ਹੈ, ਆਪ ਹੀ ਉਹਨੇ ਕਲਾ ਇਸ ਤਰ੍ਹਾਂ ਦੀ ਵਰਤਾਈ ਹੈ ਕਿ ਗੁਪਤ ਹੋ ਰਿਹਾ ਹੈ, ਦਿਸ ਨਹੀਂ ਰਿਹਾ ਹੈ। ਪਰ ਜੇ ਗੁਰੂ ਸਾਹਿਬ ਜੀ ਦੀ ਸਿੱਖਿਆ ਨੂੰ ਧਾਰਨ ਕਰੇ ਨਾ ਜੀਵ, ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰਸਿੱਖੋ ਮੁਖੀ ਗੁਰੂ ਜੀ ਤੋਂ ਉਪਦੇਸ਼ ਲੈ ਕਰਕੇ ਗੁਰਮੁਖ ਬਣ ਜਾਵੇ, ਤਾਂ ਫਿਰ ਵਾਹਿਗੁਰੂ ਦਾ ਇਹਨਾਂ ਅੱਖਾਂ ਨਾਲ ਦਰਸ਼ਨ ਹੁੰਦਾ ਹੈ, ਵੇਖ ਲਈਦਾ ਹੈ ਇਹਨਾਂ ਅੱਖਾਂ ਦੇ ਨਾਲ, ਅਤੇ ਜਦੋਂ ਦਰਸ਼ਨ ਹੋ ਜਾਂਦਾ ਹੈ, ਮਨ ਫਿਰ ਪਿਆਰ ਵਿੱਚ ਮਹਾਰਾਜ ਕਹਿੰਦੇ ਭਿੱਜ ਜਾਂਦਾ ਏ। ਤ੍ਰਿਸ਼ਨਾ ਤਜ ਸਹਿਜ ਸੁਖ ਪਾਇਆ। ਮਹਾਰਾਜ, ਉਹਨਾਂ ਦੀ ਨਿਸ਼ਾਨੀ ਕੀ ਹੁੰਦੀ ਹੈ? ਸਤਿਗੁਰੂ ਜੀ ਕਹਿੰਦੇ, ਪਦਾਰਥਾਂ ਦੀ ਤ੍ਰਿਸ਼ਨਾ ਉਹ ਛੱਡ ਬੈਠਦੇ ਹੈ, ਉਹਨਾਂ ਦੇ ਅੰਦਰ ਕਿਸੇ ਪ੍ਰਕਾਰ ਦੇ ਪਦਾਰਥ ਦੀ ਪਕੜ ਨਹੀਂ ਰਹਿੰਦੀ, ਅਤੇ ਉਹਨਾਂ ਨੇ ਜਦੋਂ
ਤ੍ਰਿਸ਼ਨਾ ਨੂੰ ਅੰਦਰੋਂ ਛੱਡ ਦਿੱਤਾ ਹੈ। ਸਤਿਗੁਰੂ ਜੀ ਕਹਿੰਦੇ ਆਤਮਕ ਆਨੰਦ ਦੇ ਸੁੱਖ ਨੂੰ ਉਹਨਾਂ ਨੇ ਗੁਰਸਿੱਖੋਂ ਪਾਇਆ ਹੈ, ਉਹਨਾਂ ਨੂੰ ਇਹ ਸੁੱਖ ਲੱਭਿਆ ਹੈ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਚਰਨਾਂ ਨਾਲ ਜੁੜ ਕਰਕੇ ਸਤਿਗੁਰੂ ਜੀ ਦੀ ਸਿੱਖਿਆ ਨੂੰ ਕਮਾਇਆ ਹੈ, ਉਹਨਾਂ ਨੂੰ ਇਹ ਮਹਾਰਾਜ ਕਹਿੰਦੇ ਭਾਈ ਦਾਤ ਪ੍ਰਾਪਤ ਹੁੰਦੀ ਹੈ, ਸਭ ਤ੍ਰਿਸ਼ਨਾ ਉਹਨਾਂ ਦੀ ਛੁੱਟ ਜਾਂਦੀ ਹੈ, ਆਤਮਕ ਆਨੰਦ ਦਾ ਸੁੱਖ ਉਹ ਪਾ ਲੈਂਦੇ ਆ। ਏਕੋ ਮਨ ਵਸਾ ਬਣਿਆ, ਇੱਕੋ ਇੱਕ ਪਰਮੇਸ਼ਰ ਨੂੰ ਮਨ ਦੇ ਅੰਦਰ ਉਹ ਵਸਾ ਲੈਂਦੇ ਆ, ਹੋਰ ਕੋਈ ਪਦਾਰਥ ਨਹੀਂ ਆਪਣੇ ਮਨ ਅੰਦਰ ਵਸਾਉਂਦੇ, ਸੰਸਾਰ ਦੇ ਕਿਸੇ ਰਸ ਕਸ ਨੂੰ ਆਪਣੇ ਅੰਦਰ ਨਹੀਂ ਸਾਧ ਸੰਗਤ ਜੀ ਉਹ ਧਾਰਨ ਕਰਦੇ। ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹਦਾ ਮਨ ਭਿੱਜ ਜਾਂਦਾ ਹੈ ਨਾ ਪਿਆਰ ਵਿੱਚ, ਭਿੱਜਦਾ ਕਦੋਂ ਹੈ? ਜਦੋਂ ਪਰਮੇਸ਼ਰ ਨੂੰ ਵੇਖ ਲਿਆ। ਇਹੀ ਜੀਵ ਸਾਧ ਸੰਗਤ ਜੀ ਜਿਹੜਾ ਹੈ ਮਨ ਦੇ ਅੰਦਰ ਸ਼ੰਕਾ ਕਰਦੇ ਹੈ, ਕਹਿੰਦੇ ਜੇ ਪਰਮੇਸ਼ਰ ਹੋਵੇ ਤਾਂ ਦਿਸੇ ਨਾ, ਹੈ ਨਹੀਂ ਗਾ, ਇਉਂ ਮਾਇਆ ਕਰਕੇ ਐਡਾ ਵੱਡਾ ਭਰਮ ਪਿਆ ਹੋਇਆ। ਮਹਾਰਾਜ ਕਹਿੰਦੇ ਭਾਈ ਉਹਨਾਂ ਵਾਸਤੇ ਗੁਪਤ ਹੈ, ਪਰ ਜਿਨ੍ਹਾਂ ਨੂੰ ਸਤਿਗੁਰੂ ਜੀ ਦਿਖਾ ਦਿੰਦੇ ਹੈ, ਵੇਖਦਿਆਂ ਹੀ ਉਹਨਾਂ ਦਾ ਮਨ ਪਿਆਰ ਵਿੱਚ ਭਿੱਜ ਜਾਂਦਾ ਹੈ। ਇਸੇ ਕਰਕੇ ਸੰਸਾਰ ਦੇ ਅੰਦਰ ਨਾਸਤਕਪੁਣਾ ਜ਼ਿਆਦਾ ਹੈ, ਕਿਉਂਕਿ ਸਤਿਗੁਰੂ ਜੀ ਦੀ ਸਿੱਖਿਆ ਨੂੰ ਨਾ ਸੁਣਦੇ ਹੈ, ਅਤੇ ਜਦੋਂ ਸੁਣਨਾ ਨਹੀਂ ਤਾਂ ਕਮਾਉਣਾ ਤਾਂ ਫਿਰ ਕੀ ਹੈ? ਸੁਣ ਕੇ ਕਮਾਈ ਕਰਨੀ ਪੈਂਦੀ ਹੈ, ਫਿਰ ਅੱਖਾਂ ਨਾਲ ਦੀਦਾਰ ਹੁੰਦਾ ਹੈ, ਫਿਰ ਦਰਸ਼ਨ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਪਰਮੇਸ਼ਰ ਨੇ ਇਹ ਖੇਲ ਹੀ ਇਸ ਤਰ੍ਹਾਂ ਦੀ ਰਚਾਈ ਹੈ, ਉਹਦੀ ਮੌਜ ਹੈ ਨਾ। ਜੀਵ ਭੁੱਲ ਕਿਵੇਂ ਜਾਂਦੇ ਹੈ ਵੀ ਸਤਿਗੁਰੂ ਜੀ ਦੱਸਣਗੇ? ਮਹਾਰਾਜ ਕਹਿੰਦੇ ਭਾਈ ਉਹ ਗੁਪਤ ਵਰਤ ਰਿਹਾ ਹੈ, ਸਭ ਥਾਵਾਂ 'ਤੇ ਆਪ ਵਰਤ ਰਿਹਾ ਹੈ, ਪਰ ਗੁਪਤ ਹੈ, ਦਿਸਦਾ ਨਹੀਂ। ਜਦੋਂ ਗੁਰੂ ਸਾਹਿਬ ਜੀ ਦੀ ਕਿਰਪਾ ਹੁੰਦੀ ਹੈ, ਪਰਮੇਸ਼ਰ ਦਾ ਦੀਦਾਰ ਹੁੰਦਾ ਹੈ, ਉਦੋਂ ਜਿਹੜਾ ਸਭ ਸੰਸਾਰ ਨੂੰ ਚਲਾ ਰਿਹਾ ਹੈ ਉਹਦਾ ਦਰਸ਼ਨ ਜਦੋਂ ਹੁੰਦਾ ਹੈ, ਤਾਂ ਫਿਰ ਜੀਵ ਦੀ ਅਵਸਥਾ ਕਿਹੋ ਜਿਹੀ ਹੋ ਜਾਂਦੀ ਹੈ? ਉਹਦਾ ਮਨ ਪਿਆਰ ਵਿੱਚ ਭਿੱਜ ਜਾਂਦਾ ਹੈ, ਇਹੋ ਜਿਹਾ ਸਨਿਗਧ ਹੁੰਦਾ ਹੈ, ਉਹ ਬੋਲਣ ਤੋਂ ਰਹਿ ਜਾਂਦਾ ਹੈ। ਸਾਧ ਸੰਗਤ ਜੀ, ਸੰਸਾਰ ਦੀਆਂ ਹੋਰ ਗੱਲਾਂ ਉਹਨਾਂ ਕੋਲੋਂ ਛੁੱਟ ਜਾਂਦੀਆਂ ਹਨ, ਪਦਾਰਥਾਂ ਦੀ ਤ੍ਰਿਸ਼ਨਾ ਛੁੱਟ ਜਾਂਦੀ ਹੈ, ਅੰਦਰ ਆਤਮਕ ਆਨੰਦ ਜਿਹੜਾ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਉਹਨਾਂ ਦੇ ਪ੍ਰਗਟ ਹੋ ਜਾਂਦਾ ਏ। ਵਾਰੇ ਜਿਓ ਵਾਰੇ, ਸਤਿਗੁਰੂ ਜੀ ਕਹਿੰਦੇ ਹਾਓ ਅਸੀਂ ਸਰੀਰ ਕਰਕੇ ਅਸੀਂ ਉਹਨਾਂ ਤੋਂ ਵਾਰਨੇ ਜਾਈਏ, ਜਿਓ ਆਪਣਾ ਮਨ ਮਹਾਰਾਜ ਕਹਿੰਦੇ ਉਹਨਾਂ ਤੋਂ ਭਾਈ ਬਲਹਾਰ ਕਰੀਏ। ਚਿੱਤ ਲਾਵਣਿਆ, ਜਿਨ੍ਹਾਂ ਨੇ ਇੱਕ ਵਾਹਿਗੁਰੂ ਨਾਲ ਆਪਣੇ ਚਿੱਤ ਨੂੰ ਲਾ ਲਿਆ ਹੈ, ਪਰਮੇਸ਼ਰ ਨਾਲ ਆਪਣਾ ਚਿੱਤ ਜੋੜ ਲਿਆ, ਅਸੀਂ ਉਹਨਾਂ ਤੋਂ ਸਰੀਰ ਕਰਕੇ ਮਨ ਕਰਕੇ ਬਲਹਾਰ ਕੁਰਬਾਨ ਜਾਂਦੇ ਹਾਂ। ਗੁਰਮਤੇ ਮਨ ਇਕਤ ਘਰ ਆਇਆ, ਸੱਚੇ ਪਾਤਸ਼ਾਹ ਇਹ ਮਨ ਨੂੰ ਏਕਤਾ ਕਿਵੇਂ ਪ੍ਰਾਪਤ ਹੁੰਦੀ ਹੈ ਇਹ ਕਿਰਪਾ ਕਰਕੇ ਦੱਸੋ। ਸਾਡੇ ਮਨ ਵਿੱਚ ਏਕਤਾ ਨਹੀਂ ਆਉਂਦੀ, ਸਾਨੂੰ ਤਾਂ ਮਹਾਰਾਜ ਮਿੱਤਰ ਅਤੇ ਦੁਸ਼ਮਣ ਦਿਸਦੇ ਹੈ, ਆਪਣਾ ਅਤੇ ਪਰਾਇਆ ਦਿਸਦਾ ਏ। ਸੱਚੇ ਪਾਤਸ਼ਾਹ ਜੀ, ਸਾਨੂੰ ਏਕਤਾ ਨਹੀਂ ਮਨ ਵਿੱਚ ਪ੍ਰਾਪਤ ਹੁੰਦੀ, ਇਹ ਸਾਰਾ ਸੰਸਾਰ ਮਹਾਰਾਜ ਭਿੰਨ ਭਿੰਨ ਕਰਕੇ ਦਿਸ ਰਿਹਾ ਹੈ। ਇਹ ਸਾਧ ਸੰਗਤ ਜੀ, ਗੁਰੂ ਘਰ ਦਾ ਗਿਆਨ ਹੈ, ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜਿਹੜਾ ਧਰਮ ਹੈ ਨਾ, ਸਿੱਖੀ ਧਰਮ, ਇਹ ਯੂਨੀਵਰਸਲ ਧਰਮ ਹੈ। ਕੋਈ ਵੀ ਸਾਧ ਸੰਗਤ ਜੀ ਇਸ ਉਪਦੇਸ਼ ਨੂੰ ਜਦੋਂ ਸੁਣਦਾ ਹੈ ਨਾ, ਤਾਂ ਉਹ ਸਾਰੇ ਬੰਧਨਾਂ ਨੂੰ ਛੱਡ ਵਾਹਿਗੁਰੂ ਦੇ ਸਰੂਪ ਵਿੱਚ ਲੀਨ ਹੋ ਜਾਂਦਾ ਹੈ। ਇਸੇ ਕਰਕੇ ਬੇਣੀ ਪ੍ਰਸਾਦ ਵਰਗੇ ਵਿਦਵਾਨ ਪੰਡਤਾਂ ਨੇ ਵੀ ਸਤਿਗੁਰੂ ਦੀ ਸਿੱਖੀ ਧਾਰਨ ਕੀਤੀ। ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਸਿੱਖ ਕਹਿੰਦੇ, ਮਹਾਰਾਜ ਕਿਰਪਾ ਕਰਕੇ ਆਪ ਦੱਸੋ ਇਹ ਭਰਮ ਕਿਵੇਂ ਨਾਸ਼ ਹੁੰਦਾ ਹੈ? ਮਹਾਰਾਜ ਸਾਨੂੰ ਭਿੰਨ ਭਿੰਨ ਦਿਸਣੋਂ ਨਹੀਂ ਹਟਦਾ, ਸਾਨੂੰ ਤਾਂ ਭਿੰਨ ਭਿੰਨ ਹੀ ਸਭ ਕੁਝ ਦਿਖਾਈ ਦਿੰਦਾ ਹੈ, ਵੱਖਰਾ ਵੱਖਰਾ ਹੀ ਦਿਸਦਾ ਹੈ, ਏਕਤਾ ਮਨ ਵਿੱਚ ਕਿਵੇਂ ਆਵੇ? ਅਤੇ ਹਜ਼ੂਰ ਦੱਸਦੇ ਹਨ, ਸੱਚਾ ਰੰਗ ਰੰਗਾ ਬਣਿਆ, ਪਿਛਲੀ ਪੰਕਤ, ਮਨ ਇਕਤ ਗੁਰਮਤੇ ਮਨ ਇਕਤ ਘਰ ਆਇਆ। ਮਹਾਰਾਜ ਕਹਿੰਦੇ ਜਦੋਂ ਗੁਰੂ ਜੀ ਦੀ ਮਤ ਸਿੱਖਿਆ ਨੂੰ ਧਾਰਨ ਕਰੀਏ ਨਾ, ਮਨ ਜਿਹੜਾ ਹੈ ਨਾ, ਫਿਰ ਏਕਤਾ ਦੇ ਘਰ ਵਿੱਚ ਆ ਜਾਂਦਾ ਹੈ। ਗੁਰੂ ਜੀ ਦੀ ਸਿੱਖਿਆ ਦੁਆਰਾ ਹੀ ਪਤਾ ਲੱਗਦਾ ਹੈ ਕਿ ਜਿਸ ਨੂੰ ਤੂੰ ਭਿੰਨ ਭਿੰਨ ਕਰਕੇ ਵੇਖ ਰਿਹਾ ਹੈ, ਅਸਲ ਵਿੱਚ ਇਹ ਭਿੰਨ ਤਾਂ ਕੁਛ ਵੀ ਨਹੀਂ ਹੈ।
ਇਹ ਤੈਨੂੰ ਮਾਇਆ ਕਰਕੇ ਪ੍ਰਤੀਤ ਹੋ ਰਿਹਾ ਹੈ। ਸਤ ਸੰਗਤ ਜੀ, ਜੀਵ ਨੂੰ ਜਦੋਂ ਭਰਮ ਪੈਂਦਾ ਨਾ, ਉਹ ਭਰਮ ਦੇ ਵਿੱਚ ਥੋੜ੍ਹਾ ਸਮਝਦਾ ਹੁੰਦਾ ਕਿ ਮੈਨੂੰ ਭਰਮ ਪਿਆ ਹੋਇਆ, ਉਹ ਭਰਮ ਨੂੰ ਹੀ ਸਤ ਨਿਸ਼ਚੇ ਕਰਦਾ ਹੈ ਅਤੇ ਭਰਮ ਵਿੱਚ ਹੀ ਸੰਸਾਰ ਨੂੰ ਜੀਵ ਸਤ ਨਿਸ਼ਚੇ ਕਰੀ ਬੈਠਾ ਹੈ। ਇਸ ਤਰ੍ਹਾਂ ਦੀ ਹਾਲਤ ਵੈ ਜਦੋਂ ਮਨ ਏਕਤਾ ਦੇ ਘਰ ਵਿੱਚ ਆ ਜਾਂਦਾ ਨਾ, ਉਹ ਜਿਵੇਂ ਭੱਟਾਂ ਨਾਲ ਮਨ ਏਕਤਾ ਦੇ ਘਰ ਵਿੱਚ ਆਇਆ ਸੀ ਅਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਉਹਨਾਂ ਨੇ ਕੀ ਕਰਕੇ ਬਿਆਨ ਕੀਤਾ ਸੀ? ਭੱਟ ਕਹਿੰਦੇ ਸੀ, ਸਤਿਯੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ, ਤ੍ਰੇਤਾ ਤੈ ਮਾਣਿਓ ਰਾਮ ਰਘਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮਰਾਰ ਕੰਸ ਕਿਰਤਾਰਥ ਕੀਓ, ਉਗਰ ਸੈਨ ਕੋ ਰਾਜ ਅਭੈ ਭਗਤ ਹੈ ਜਨ ਦੀਓ, ਕਲ ਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ। ਇਹ ਭੱਟਾਂ ਨੂੰ ਨਿਗਾਹ ਪ੍ਰਾਪਤ ਹੋਈ, ਮਨ ਏਕਤਾ ਦੇ ਘਰ ਵਿੱਚ ਆ ਗਿਆ। ਸੱਚੇ ਪਾਤਸ਼ਾਹ ਸਤਯੁਗ ਦੇ ਅੰਦਰ ਆਪ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਬਾਵਨ ਅਵਤਾਰ ਹੋਣਾ ਪਾਇਆ। ਬਲ ਰਾਜੇ ਨੂੰ ਜਦੋਂ ਮਹਾਰਾਜ ਆਪ ਨੇ ਛਲਿਆ, ਫਿਰ ਮਹਾਰਾਜ ਤ੍ਰੇਤੇ ਵਿੱਚ ਆਪ ਜੀ ਨੇ ਰਘੂਕੁਲ ਦੇ ਅੰਦਰ ਰਾਮ ਚੰਦਰ ਅਵਤਾਰ ਜਿਹੜਾ ਸੀ ਉਹ ਕਹਾਇਆ, ਫਿਰ ਦੁਆਪਰ ਦੇ ਅੰਦਰ ਕ੍ਰਿਸ਼ਨ ਰੂਪ ਹੋ ਕਰਕੇ ਆਪ ਪ੍ਰਗਟ ਹੋਏ। ਇਉਂ ਉਹਨਾਂ ਦਾ ਮਨ ਏਕਤਾ ਦੇ ਘਰ ਵਿੱਚ ਆ ਗਿਆ, ਭਿੰਨ ਨਹੀਂ ਦਿਸਦਾ ਹੈ। ਜਦੋਂ ਮਨ ਏਕਤਾ ਦੇ ਘਰ ਵਿੱਚ ਨਹੀਂ ਆਉਂਦਾ ਤਾਂ ਫਿਰ ਸਾਧ ਸੰਗਤ ਜੀ ਦਵੈਤ ਹੀ ਪਾਸਦੀ ਹੈ। ਇਸੇ ਕਰਕੇ ਭੱਟਾ ਨੇ ਏਕਤਾ ਦੇ ਵਿੱਚ ਇਹ ਬਾਣੀ ਉਚਾਰਨ ਕੀਤੀ ਹੈ। ਕਹਿੰਦੇ ਨੇ, ਕਲਯੁਗ ਪ੍ਰਮਾਣ ਨਾਨਕ ਗੁਰੂ। ਹੇ ਗੁਰੂ ਨਾਨਕ ਸਾਹਿਬ ਜੀ, ਆਪ ਨਿਰੰਕਾਰ ਸਰੂਪ ਹੋ, ਆਪ ਜੀ ਨੇ ਹੀ ਗੁਰੂ ਅੰਗਦ ਸਾਹਿਬ ਦਾ ਨਾਮ ਕਹਾਇਆ, ਆਪ ਨੇ ਹੀ ਗੁਰੂ ਅਮਰਦਾਸ ਸਾਹਿਬ ਨਾਮ ਕਹਾਇਆ ਹੈ। ਮਨ ਏਕਤਾ ਦੇ ਘਰ ਵਿੱਚ ਆਇਆ ਹੈ, ਫਿਰ ਇਹ ਸੋਝੀ ਪਈ ਸੀ। ਨਹੀਂ ਤਾਂ ਭੱਟ ਵੀ ਜਿਹੜੇ ਸੀ ਉਹ ਸਾਧ ਸੰਗਤ ਜੀ ਇਹ ਭਿੰਨਤਾ ਕਰਕੇ ਹੀ ਆਪਣੇ ਸਰੂਪ ਨੂੰ ਨਹੀਂ ਸੀ ਨਾ ਪਹਿਚਾਣ ਰਹੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਦ੍ਰਿਸ਼ਟੀ ਦੇ ਨਾਲ ਉਹਨਾਂ ਦੀ ਇਹ ਭਿੰਨਤਾ ਨਾਸ਼ ਹੋਈ ਅਤੇ ਉਹਨਾਂ ਨੂੰ ਇੱਕ ਪਰਮੇਸ਼ਰ ਦਾ ਸਰੂਪ ਜਿਹੜਾ ਸੀ ਉਹ ਦਿਸ ਪਿਆ। ਮਹਾਰਾਜ ਜੀ ਦਾ ਉਹਨਾਂ ਨੇ ਦੀਦਾਰ ਪਾਇਆ। ਸੱਚੇ ਪਾਤਸ਼ਾਹ ਜੀ ਕਹਿੰਦੇ, ਗੁਰਸਿੱਖੋ, ਜਦੋਂ ਗੁਰੂ ਜੀ ਦੀ ਮਤ ਧਾਰਨ ਕਰੀਏ ਨਾ, ਆਪਣੀ ਮਤ ਨਹੀਂ ਨਾ ਜੀਵ ਛੱਡਦਾ। ਜਿੰਨਾ ਚਿਰ ਆਪਣੀ ਮਤ ਦਾ ਤਿਆਗ ਨਹੀਂ ਕਰਦੇ ਉਹਨਾਂ ਚਿਰ ਗੁਰੂ ਮਤ ਨਹੀਂ ਪ੍ਰਾਪਤ ਹੁੰਦੀ। ਗੁਰੂ ਜੀ ਦੀ ਸਿੱਖਿਆ ਨੂੰ ਜਦੋਂ ਸੁਣੀਏ, ਸੁਣ ਕਰਕੇ ਕਮਾਈਏ, ਤਾਂ ਮਹਾਰਾਜ ਕਹਿੰਦੇ ਇਹ ਮਨ ਜਿਹੜਾ ਨਾ ਇਹ ਭਿੰਨ ਭਿੰਨ ਸੰਸਾਰ ਨੂੰ ਵੇਖਣਾ ਛੱਡ ਦਿੰਦਾ, ਇਹਨੂੰ ਸੰਸਾਰ ਦੇ ਅੰਦਰ ਹੀ ਵਾਹਿਗੁਰੂ ਦਾ ਸਰੂਪ ਦਿਸਣ ਲੱਗ ਪੈਂਦਾ, ਇਹ ਮਨ ਏਕਤਾ ਦੇ ਘਰ ਵਿੱਚ ਆ ਜਾਂਦਾ ਹੈ। ਦਵੈਤ ਨੂੰ ਛੱਡ ਕਰਕੇ ਇਹਨੂੰ ਏਕਤਾ ਪ੍ਰਾਪਤ ਹੋ ਜਾਂਦੀ ਹੈ। ਪਰਮੇਸ਼ਰ ਤੋਂ ਬਿਨਾਂ ਫਿਰ ਹੋਰ ਕੁਝ ਨਹੀਂ ਦਿਖਾਈ ਦਿੰਦਾ। ਇਹੋ ਜੀ ਇਹਨਾਂ ਨੂੰ ਜਿਹੜੀ ਹੈ ਨਾ ਮਨ ਨੂੰ ਇਹ ਅਵਸਥਾ ਪ੍ਰਾਪਤ ਹੁੰਦੀ ਹੈ, ਪਰ ਹੁੰਦੀ ਗੁਰੂ ਜੀ ਦੀ ਸਿੱਖਿਆ ਦੇ ਸੁਣਨ ਨਾਲ ਹੈ। ਜੇ ਮਹਾਰਾਜ ਦੀ ਸਿੱਖਿਆ ਦੇ ਸੁਣਨ ਦੇ ਵਕਤ ਸੁਸਤੀ ਪਾਵੇ, ਕਿਉਂਕਿ ਸਾਖੀ ਤਾਂ ਬੜੀ ਰਸਦਾਇਕ ਹੁੰਦੀ ਹੈ, ਸੁਣੀ ਦੀ ਹੈ, ਇਹ ਪਹਿਲੀ ਸਟੇਜ ਹੈ, ਸਮਝ ਵੀ ਪੈਂਦੀ ਹੈ ਅਤੇ ਜ਼ਰੂਰੀ ਵੀ ਹੈ, ਸਾਖੀ ਨਾਲ ਭਾਵ ਪੈਦਾ ਹੁੰਦਾ ਅੰਦਰ। ਪਰ ਸਾਧ ਸੰਗਤ ਜੀ ਜਦੋਂ ਮਨ ਨੂੰ ਖੋਜਣਾ ਹੁੰਦਾ ਨਾ, ਮਨ ਦੀ ਸੂਖਸ਼ਮਤਾ ਨੂੰ ਪਕੜਨਾ ਹੁੰਦਾ, ਉਦੋਂ ਗੁਰੂ ਸਾਹਿਬ ਜੀ ਦੇ ਸ਼ਬਦਾਂ ਵਿੱਚ ਅਰਥ ਦੇ ਵਿੱਚ ਬਿਰਤੀ ਟਿਕਾਉਣੀ ਪੈਂਦੀ। ਸ਼ਬਦ ਦੇ ਅਰਥ ਵਿੱਚ ਜਦੋਂ ਬਿਰਤੀ ਟਿਕਦੀ ਹੈ ਤਾਂ ਮਨ ਦੀ ਗਤਾ ਗਤੀ ਨੂੰ ਪਕੜ ਲਈਦਾ ਹੈ। ਮਨ ਕਿੱਧਰ ਨੂੰ ਭੱਜਦਾ, ਇਹਨੂੰ ਕਾਬੂ ਕਿਵੇਂ ਕਰਨਾ, ਇਹ ਸੱਚੇ ਪਾਤਸ਼ਾਹ ਦੇ ਸ਼ਬਦ ਨਾਲ ਕਾਬੂ ਹੁੰਦਾ। ਸਤਿਗੁਰੂ ਜੀ ਕਹਿੰਦੇ ਜਦੋਂ ਗੁਰੂ ਕੀ ਸਿੱਖਿਆ ਨੂੰ ਗੁਰਸਿੱਖੋ ਸੁਣੀਏ ਨਾ ਮਨ ਲਾ ਕਰਕੇ, ਫਿਰ ਮਨ ਏਕਤਾ ਦੇ ਘਰ ਵਿੱਚ ਆ ਜਾਂਦਾ। ਕਿੱਥੇ ਨਹੀਂ ਤਾਂ ਕਬਹੂ ਜੀਅੜਾ ਊਬ ਚੜਤ ਹੈ ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ ਚਾਰੇ ਕੁੰਡਾਂ ਭਾਲੇ, ਕਦੇ ਕਿੱਧਰ ਨੂੰ ਦੌੜਦਾ ਕਦੇ ਕਿੱਧਰ ਦਾ ਫੁਰਨਾ ਕਰਦਾ, ਨਿਤਨੇਮ ਕਰਦਿਆਂ ਵੀ ਟਿਕਦਾ ਨਹੀਂ। ਏਕਤਾ ਦੇ ਘਰ ਵਿੱਚ ਕੀ ਆਉਣਾ, ਭਜਨ ਕਰਨ ਦੇ ਵਕਤ ਵੀ ਭਜਨ ਨਹੀਂ ਕਰਦਾ ਮਨ, ਇਹਨੇ ਕੀ ਏਕਤਾ ਦੇ ਘਰ ਵਿੱਚ ਆਉਣਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਜਦੋਂ ਗੁਰੂ ਜੀ ਦੀ ਸਿੱਖਿਆ ਨੂੰ ਸੁਣੀਏ ਮਨ ਲਾ ਕਰਕੇ, ਕਿ ਸੱਚੇ ਪਾਤਸ਼ਾਹ ਆਪ ਮੇਰਾ ਕਿਰਪਾ ਕਰਕੇ ਦੁੱਖ ਮੇਟੋ, ਕਿਉਂਕਿ ਭਿੰਨਤਾ ਹੀ ਦੁੱਖ ਦਾ ਰੂਪ ਹੈ। ਵੱਖਰਾ ਵੱਖਰਾ ਜਿਹੜਾ ਦਿਸਣਾ ਨਾ, ਆਪਣੇ ਆਪ ਨੂੰ ਬੜਾ ਚੰਗਾ ਸਮਝਣਾ, ਗੁਰਮੁਖ ਸਮਝੀ ਬੈਠਣਾ, ਬੜੇ ਲਿਆਕਤ ਵਾਲੇ ਸਮਝਣਾ, ਦੂਜੇ ਨੂੰ ਮੂਰਖ ਸਮਝਣਾ, ਇਹ ਸਾਧ ਸੰਗਤ ਜੀ ਭਿੰਨਤਾ ਕਰਕੇ ਹੀ ਹੈ। ਮਹਾਰਾਜ ਜੀ ਨੇ ਕਿਹਾ ਕਿ ਨਾ ਕੋ ਮੂਰਖ ਨਾ ਕੋ ਸਿਆਣਾ, ਵਰਤਾ ਸਭ ਕੁਛ ਤੇਰਾ ਭਾਣਾ। ਗੁਰਮੁਖ ਇਹ ਗੱਲ ਨੂੰ ਸਮਝ ਜਾਂਦੇ ਆ, ਕਿਉਂਕਿ ਉਹਨਾਂ ਦਾ ਮਨ ਏਕਤਾ ਦੇ ਘਰ ਵਿੱਚ ਆ ਜਾਂਦਾ ਹੈ। ਉਹਨਾਂ ਦੇ ਅੰਦਰ
ਵਾਹਿਗੁਰੂ ਜੀ ਦਾ ਸਰੂਪ ਜਿਹੜਾ ਹੈ ਨਾ ਉਹ ਪ੍ਰਗਟ ਹੋ ਜਾਂਦਾ, ਉਹਨਾਂ ਨੂੰ ਵੱਖਰਾ ਨਹੀਂ ਦਿਸਦਾ, ਸਭ ਕੁਛ ਆਪਣਾ ਆਪਾ ਹੀ ਦਿਖਾਈ ਦਿੰਦਾ ਹੈ। ਮਹਾਰਾਜ ਕਹਿੰਦੇ ਭਾਈ ਗੁਰੂ ਜੀ ਦੀ ਸਿੱਖਿਆ ਦੁਆਰਾ ਗੁਰਸਿੱਖੋ ਇਹ ਦਾਤ ਪ੍ਰਾਪਤ ਹੁੰਦੀ ਆ। ਸੱਚੇ ਰੰਗ ਰੰਗਾਵਣਿਆ, ਤੇ ਸੱਚੇ ਪਿਆਰ ਦੇ ਰੰਗ ਵਿੱਚ ਸਾਧ ਸੰਗਤ ਜੀ ਉਹਨਾਂ ਨੇ ਆਪਣੇ ਮਨ ਰੂਪੀ ਵਸਤਰ ਨੂੰ ਗੁਰੂ ਸਾਹਿਬ ਜੀ ਦੇ ਸ਼ਬਦ ਦੇ ਰੰਗ ਵਿੱਚ ਰੰਗਾਵਣਿਆ ਰੰਗਾ ਲਿਆ ਹੈ। ਮਹਾਰਾਜ ਜੀ ਦੇ ਅੱਗੇ ਆਪਣਾ ਮਨ ਰੂਪੀ ਵਸਤਰ ਭੇਟ ਕਰ ਦਿੱਤਾ ਹੈ। ਜੇ ਲਲਾਰੀ ਨੂੰ ਤੁਸੀਂ ਕੱਪੜਾ ਦਿਓ ਹੀ ਨਾ ਤਾਂ ਕਿਵੇਂ ਰੰਗ ਦੇਗਾ? ਉਹਨੂੰ ਤੁਸੀਂ ਕਹੋ ਕਿ ਇਹ ਮੇਰਾ ਕੱਪੜਾ ਹੈ ਅਤੇ ਇਹ ਮੈਂ ਤੈਨੂੰ ਦੇਣਾ ਨਹੀਂ, ਪਰ ਇਹਨੂੰ ਰੰਗ ਚਾੜ ਦੇ। ਉਹ ਕਹੇਗਾ ਇਹ ਕਿਵੇਂ ਹੋ ਸਕਦਾ ਹੈ, ਜੇ ਤੂੰ ਵਸਤਰ ਮੈਨੂੰ ਨਾ ਦੇਵੇਂ ਮੈਂ ਤੈਨੂੰ ਵਸਤਰ ਕਿਵੇਂ ਰੰਗ ਕੇ ਦੇ ਦਿਆਂ? ਇਸ ਤਰ੍ਹਾਂ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਲਲਾਰੀ ਹਨ, ਸੱਚੇ ਪਾਤਸ਼ਾਹ ਦੇ ਕੋਲ ਸ਼ਬਦ ਦਾ ਰੰਗ ਹੈ। ਜਿਵੇਂ ਹੋਲਾ ਮਹੱਲਾ ਜਿਹੜਾ ਹੈ ਨਾ ਇਹ ਰੰਗਾਂ ਦਾ ਤਿਉਹਾਰ ਮੰਨਿਆ ਜਾਂਦਾ ਹੈ, ਸੱਚੇ ਪਾਤਸ਼ਾਹ ਜੀ ਦੇ ਘਰ ਦੇ ਅੰਦਰ ਨਾਮ ਦਾ ਰੰਗ ਹੈ ਸਭ ਤੋਂ ਉੱਤਮ। ਜਿਹੜਾ ਇਹੋ ਜਿਹਾ ਚੂਹ ਚੂਹਾ ਰੰਗ ਹੈ, ਮਜੀਠੀ ਰੰਗ ਵੈ, ਇਹ ਫਿਰ ਸਾਧ ਸੰਗਤ ਜੀ ਚੜ੍ਹ ਜੇ ਨਾ ਤਾਂ ਉਤਰਦਾ ਨਹੀਂ ਹੈ। ਚਾਹੇ ਸਰੀਰ ਵੀ ਕਿਵੇਂ ਟੁਕੜੇ ਟੁਕੜੇ ਹੋ ਜਾਵੇ ਤਾਂ ਵੀ ਇਹ ਰੰਗ ਨਹੀਂ ਉਤਰਦਾ। ਸਤਿਗੁਰੂ ਜੀ ਕਹਿੰਦੇ ਭਾਈ ਆਪਣਾ ਮਨ ਰੂਪੀ ਵਸਤਰ ਉਹਨਾਂ ਗੁਰਸਿੱਖਾਂ ਨੇ ਗੁਰੂ ਸਾਹਿਬ ਜੀ ਦੇ ਅੱਗੇ ਭੇਟ ਕਰ ਦਿੱਤਾ ਹੈ ਜਿਨ੍ਹਾਂ ਨੇ ਸਤਿਗੁਰਾਂ ਦੀ ਸਿੱਖਿਆ ਨੂੰ ਸੁਣਿਆ ਹੈ। ਮਹਾਰਾਜ ਦੀ ਸਿੱਖਿਆ ਨੂੰ ਸੁਣ ਕੇ ਮਨ ਏਕਤਾ ਦੇ ਘਰ ਵਿੱਚ ਆਇਆ ਅਤੇ ਹਜ਼ੂਰ ਦੇ ਅੱਗੇ ਆਪਣਾ ਮਨ ਰੂਪੀ ਵਸਤਰ ਭੇਟ ਕਰ ਦਿੱਤਾ ਹੈ। ਮਹਾਰਾਜ ਜੀ ਨੇ ਸੱਚੇ ਨਾਮ ਦਾ ਰੰਗ ਚਾੜ ਦਿੱਤਾ, ਫਿਰ ਚੂਹ ਚੂਹਾ ਮਜੀਠੀ ਰੰਗ ਚਾੜ ਦਿੱਤਾ ਮਨ ਰੂਪੀ ਵਸਤਰ ਨੂੰ। ਫਿਰ ਉਹ ਵਸਤਰ ਜਿਹੜਾ ਨਾ ਸਾਧ ਸੰਗਤ ਜੀ ਉਸੇ ਰੰਗ ਦੇ ਸਹਿਤ ਆਭਾ ਦੇਣ ਲੱਗ ਪੈਂਦਾ ਹੈ। ਜਿਵੇਂ ਕਿਹਾ ਨਾ, ਲਾਲ ਰੰਗ ਤਿਸ ਕਉ ਲੱਗਾ ਜਿਸਕੇ ਵਡਭਾਗਾ, ਮੈਲਾ ਕਦੇ ਨਾ ਹੋ ਬਈ ਨਹਿ ਲਾਗਾ ਦਾਗਾ। ਫਿਰ ਉਹਨੂੰ ਦਾਗ ਨਹੀਂ ਰਹਿੰਦਾ ਹੈ, ਕਿਉਂਕਿ ਜਿਹੜੇ ਛੋਟੇ ਮੋਟੇ ਦਾਗ ਹੁੰਦੇ ਨਾ ਕੱਪੜੇ ਦੇ ਅੰਦਰ, ਜਦੋਂ ਗਾੜਾ ਰੰਗ ਚੜ੍ਹਦਾ ਹੈ ਨਾ ਉਹ ਵਿੱਚੇ ਹੀ ਜਿਹੜੇ ਆ ਘੁਲ ਜਾਂਦੇ, ਫਿਰ ਨਹੀਂ ਉਹ ਦਿਸਦੇ। ਇਵੇਂ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਸੱਚੇ ਨਾਮ ਦਾ ਰੰਗ ਚਾੜ੍ਹਦੇ ਆ ਨਾ, ਸਾਰੇ ਗੁਨਾਹਾਂ ਰੂਪੀ ਦਾਗਾਂ ਨੂੰ ਧੋ ਦਿੰਦੇ ਸੱਚੇ ਪਾਤਸ਼ਾਹ। ਕੋਈ ਗੁਨਾਹ ਨਹੀਂ ਉਸ ਦੇ ਅੰਦਰ ਰਹਿੰਦਾ, ਕੋਈ ਪਾਪ ਨਹੀਂ ਉਸ ਦੇ ਅੰਦਰ ਰਹਿੰਦਾ, ਜਿਹਨੂੰ ਸੱਚੇ ਪਾਤਸ਼ਾਹ ਤੋਂ ਸੱਚੇ ਨਾਮ ਦਾ ਰੰਗ ਪ੍ਰਾਪਤ ਹੋ ਜਾਵੇ। ਅਤੇ ਜੇ ਆਪਣਾ ਮਨ ਰੂਪੀ ਵਸਤਰ ਭੇਟ ਹੀ ਨਾ ਕਰੀਏ ਤਾਂ ਫਿਰ ਕਿਵੇਂ ਰੰਗ ਚੜ੍ਹੇਗਾ? ਸਤਿਗੁਰੂ ਜੀ ਦੇ ਅੱਗੇ ਆਪਣਾ ਮਨ ਰੂਪੀ ਵਸਤਰ ਭੇਟ ਕਰ ਦਈਏ, ਹਜ਼ੂਰ ਫਿਰ ਸੱਚੇ ਰੰਗ ਨੂੰ, ਸੱਚੇ ਨਾਮ ਦੇ ਆਨੰਦ ਰੂਪੀ ਰੰਗ ਨੂੰ, ਆਤਮਕ ਆਨੰਦ ਰੂਪੀ ਰੰਗ ਨੂੰ ਸੱਚੇ ਪਾਤਸ਼ਾਹ ਜੀ ਮਹਾਰਾਜ ਫਿਰ ਚੜ੍ਹਾ ਦਿੰਦੇ ਆ ਮਨ ਰੂਪੀ ਵਸਤਰ 'ਤੇ। ਇਉਂ ਉਹ ਚੜ੍ਹਾਵਣਿਆਂ ਚੜ੍ਹਵਾਉਂਦੇ ਹਨ ਸਤਿਗੁਰੂ ਜੀ ਦੇ ਕੋਲੋਂ। ਗਰੀਬ ਨਿਵਾਸ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸਾਂ ਕਰਦੇ, ਮਹਾਰਾਜ ਮੈਨੂੰ ਇਹ ਸੁੱਖ ਦਿਓ, ਮੇਰੀ ਵੀ ਸੁਰਤ ਆਪਦੇ ਸ਼ਬਦ ਵਿੱਚ ਟਿਕ ਜਾਵੇ। ਇਉਂ ਸਤਿਗੁਰੂ ਜੀ ਦੇ ਕੋਲੋਂ ਉਹ ਪਿਆਰ ਆਨੰਦ ਦੇ ਰੰਗ ਨੂੰ ਸਾਧ ਸੰਗਤ ਜੀ ਪ੍ਰਾਪਤ ਕਰ ਲੈਂਦੇ ਆ। ਵਿਸ਼ਰਾਮ ਦੇ ਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਫਰਮਾਉਂਦੇ ਹਨ, ਇਹੋ ਜਾਗ ਭੁਲਾ ਤੈ ਆਪ ਭੁਲਾਇਆ। ਮਹਾਰਾਜ ਸੱਚੇ ਪਾਤਸ਼ਾਹ ਇਹ ਜਗਤ ਕਿਉਂ ਭੁਲਿਆ ਹੋਇਆ ਹੈ? ਹਜ਼ੂਰ ਕਹਿੰਦੇ ਨੇ ਕਿ ਭਾਈ ਇਹ ਪਰਮੇਸ਼ਰ ਨੇ ਆਪ ਹੀ ਭੁਲਾ ਛੱਡਿਆ ਹੈ। ਜਿਹੋ ਜੇ ਜੀਵ ਦੇ ਕਰਮ ਹੈ ਨਾ ਸਾਧ ਸੰਗਤ ਜੀ, ਕਰਮਾਂ ਕਰਕੇ ਹੀ ਜੀਵ ਜਿਹੜੇ ਹੈ ਉਹ ਭੁੱਲੇ ਰਹਿੰਦੇ ਹੈ। ਭਾਵੇਂ ਕਿ ਜਦੋਂ ਆਪਾਂ ਸੁਣਦੇ ਹਾਂ ਉਪਦੇਸ਼, ਕਰਮ ਵੀ ਤਾਂ ਮਹਾਰਾਜ ਜੀ ਦੇ ਹੁਕਮ ਤੋਂ ਬਿਨਾਂ ਨਹੀਂ ਨਾ ਸਾਧ ਸੰਗਤ ਜੀ ਕਮਾਏ ਜਾਂਦੇ। ਸੱਚੇ ਪਾਤਸ਼ਾਹ ਜੀ ਮਹਾਰਾਜ ਸਰੀਰ ਦਿੱਤਾ ਹੈ, ਬੁੱਧੀ ਦਿੱਤੀ ਹੈ, ਸੁਛੰਦ ਛੱਡਿਆ, ਬੁੱਧੀ ਦੇ ਨਾਲ ਤੂੰ ਨਿਰਣਾ ਕਰ। ਇਹ ਨਿਰਣਾ ਕਰਨ ਵਾਸਤੇ ਹੀ ਬੁੱਧੀ ਦਿੱਤੀ ਹੈ ਨਾ। ਅਤੇ ਸਤਿਗੁਰੂ ਜੀ ਦੇ ਅੱਗੇ ਜਿਹੜੇ ਸਾਧ ਸੰਗਤ ਜੀ ਫਿਰ ਅਰਦਾਸ ਕਰਕੇ ਆਪ ਮਹਾਰਾਜ ਤੋਂ ਸੋਝੀ ਮੰਗਦੇ ਹੈ, ਬੁੱਧੀ ਮੰਗਦੇ ਹੈ, ਅਕਲ ਮੰਗਦੇ ਹੈ, ਉਹਨਾਂ ਦੀ ਬੁੱਧੀ ਫਿਰ ਨਿਰਣਾ ਕਰ ਲੈਂਦੀ ਹੈ। ਉਹ ਅਸ਼ੁੱਭ ਕਰਮ ਨਹੀਂ ਕਰਦੇ, ਸ਼ੁੱਭ ਕਰਮ ਨੂੰ ਕਰਦੇ ਹੈ। ਅਤੇ ਮਹਾਰਾਜ ਕੋਲੋਂ ਦਾਤ ਵੀ ਇਹੀ ਮੰਗਦੇ ਹੈ। ਜਿਹੜੇ ਕੋਈ ਪਿਛਲੇ ਕਰਮਾਂ ਦੇ ਕਰਕੇ ਮਨ 'ਤੇ ਮੈਲ ਲੱਗੀ ਹੋਈ ਹੈ, ਉਹਦੇ ਕਰਕੇ ਹੀ ਪ੍ਰਭੂ ਵਿੱਚ ਵਿਸ਼ਵਾਸ ਨਹੀਂ ਨਾ ਆਉਂਦਾ, ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਤੇ ਨਿਸ਼ਚਾ ਨਹੀਂ ਵੱਜਦਾ, ਉਹ ਭੁੱਲੇ ਰਹਿੰਦੇ ਆ। ਫਿਰ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਜਗਤ ਹੈ ਨਾ ਭੁੱਲ ਗਿਆ ਪਰਮੇਸ਼ਰ ਦੇ ਸਰੂਪ ਵੱਲੋਂ। ਭੁੱਲੇ ਹੋਏ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਉੱਪਰ ਵੀ ਸ਼ੰਕਾ ਕਰਦੇ, ਅਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੇ ਬਾਰੇ ਨਿਰਾਦਰ ਦੇ ਸ਼ਬਦ ਕਹਿੰਦੇ ਆ, ਭੁੱਲੇ ਹੋਏ ਆ ਨਾ, ਕੋਈ ਉਹਨਾਂ ਨੂੰ ਗਿਆਨ ਨਹੀਂ, ਸੋਝੀ ਨਹੀਂ। ਸਤਿਗੁਰੂ ਜੀ ਕਹਿੰਦੇ ਨੇ ਪਰਮੇਸ਼ਰ ਤਾਂ ਆਪ ਹੀ ਭੁਲਾ ਛੱਡੇ ਆ ਕਰਮਾਂ ਕਰਕੇ,
ਜਿਹੋ ਜਿਹਾ ਮੂੰਹ ਸੀ ਉਹੋ ਜੀ ਚਪੇੜ ਮਾਰ ਛੱਡੀ ਹੈ, ਕਰਮਾਂ ਕਰਕੇ ਹੀ ਭੁੱਲੇ ਹੋਏ ਹਨ। ਇੱਕ ਵਿਸਾਰ ਦੂਜੇ ਲੁਭਾਇਆ, ਇੱਕ ਵਾਹਿਗੁਰੂ ਨੂੰ ਵਿਸਾਰ ਕਰਕੇ ਦੂਜੇ ਭਾਵ ਵਿੱਚ ਮਾਇਆ ਵਿੱਚ ਲੁਭਾਏਮਾਨ ਹੋ ਰਿਹਾ, ਚਿੱਤ ਲੋਭ ਉੱਠ ਰਿਹਾ, ਫੁੰਨ ਫੁੰਨ ਬਾਰ ਬਾਰ ਫੁਰਨੇ ਲੋਭ ਦੇ ਉੱਠ ਰਹੇ ਹੈ, ਚਿੱਤ ਵਿਕਾਰਾਂ ਵੱਲ ਲੁਭਾਏਮਾਨ ਹੋ ਰਿਹਾ ਹੈ। ਆਨ ਦਿਨ ਸਦਾ ਫਿਰੈ ਭ੍ਰਮ ਭੁਲਾ, ਤੇ ਮਹਾਰਾਜ ਕਦੇ ਤਾਂ ਹੋਸ਼ ਆਉਂਦੀ ਹੋਵੇਗੀ ਇਹੋ ਜਿਹੇ ਪੁਰਖ ਨੂੰ। ਮਹਾਰਾਜ ਕਹਿੰਦੇ ਨਹੀਂ ਗੁਰਸਿੱਖੋ, ਰਾਤ ਦਿਨ ਹੀ ਭਰਮ ਵਿੱਚ ਭੁੱਲੇ ਹੀ ਰਹਿੰਦੇ ਹੈ, ਹਰ ਵੇਲੇ ਹਰ ਰੋਜ਼ ਇਹੋ ਜਿਹੇ ਕਰਮ ਕਰਦੇ ਹੈ ਜਿਹੜੇ ਗੁਰਮਤ ਨਹੀਂ ਕਹਿੰਦੀ, ਉਹਨਾਂ ਦੇ ਕਰਮ ਹੀ ਐਸੇ ਹੁੰਦੇ ਆ ਕਿਉਂਕਿ ਭਰਮ ਵਿੱਚ ਪੈ ਕਰਕੇ ਭੁੱਲ ਗਏ ਆ ਨਾ ਪਰਮੇਸ਼ਰ ਨੂੰ। ਮਹਾਰਾਜ ਕਹਿੰਦੇ ਹਰ ਰੋਜ਼ ਭਰਮ ਵਿੱਚ ਭੁੱਲਿਆ ਹੋਇਆ ਵਰਗੂ ਹੀ ਕਰਮ ਕਰਦੇ ਰਹਿੰਦੇ ਆ, ਕੋਈ ਚੰਗਾ ਕਰਮ ਨਹੀਂ ਕਰਦੇ, ਰਾਤ ਦਿਨ ਹੀ ਭਰਮ ਵਿੱਚ ਪੈ ਕੇ ਭੁੱਲੇ ਰਹਿੰਦੇ ਆ। ਬਿਨ ਨਾਵੈ ਦੁੱਖ ਪਾਵਣਿਆ, ਤੇ ਨਾਮ ਤੋਂ ਬਿਨਾਂ ਸਤਿਗੁਰੂ ਜੀ ਕਹਿੰਦੇ ਭਾਈ ਫਿਰ ਦੁੱਖ ਪਾਉਂਦੇ ਰਹਿੰਦੇ ਆ, ਕਿਉਂਕਿ ਨਾਮ ਤੋਂ ਬਿਨਾਂ ਸੁਖੀ ਕਿੱਥੇ ਹੋ ਸਕੀਦਾ ਹੈ। ਸਤਿਗੁਰੂ ਜੀ ਕਹਿੰਦੇ ਭਰਮ ਕਰਕੇ ਹੀ ਫਿਰ ਭਾਈ ਉਹ ਦੁਖੀ ਹੁੰਦੇ ਆ, ਪਰੇਸ਼ਾਨ ਹੁੰਦੇ ਆ, ਨਾਮ ਤੋਂ ਬਿਨਾਂ ਬਹੁਤ ਜ਼ਿਆਦਾ ਦੁੱਖ ਸਹੇੜਦੇ ਆ। ਜੋ ਰੰਗ ਰਾਤੇ ਕਰਮ ਵਿਧਾਤੇ, ਜੋ ਕਰਮਾਂ ਦਾ ਫਲ ਵਰਦਾਤਾ ਹੈ ਪਰਮੇਸ਼ਰ, ਜਿਹੜੇ ਇਹ ਜਾਣਦੇ ਆ ਕਿ ਮਹਾਰਾਜ ਫਲ ਤਾਂ ਕੀਤੇ ਹੋਏ ਕਰਮ ਨੂੰ ਤੁਸੀਂ ਲਾਉਣਾ ਹੈ, ਜਦੋਂ ਆਪਾਂ ਕਰਮ ਕਰਦੇ ਹਾਂ ਨਾ ਥੋੜ੍ਹਾ ਜਿਹਾ ਅਤੇ ਉਹਦਾ ਫਲ ਬਹੁਤਾ ਮੰਗਦੇ ਹਾਂ। ਜਿਹੜੇ ਗੁਰਸਿੱਖ ਸੇਵਾ ਕਰਦੇ ਆ, ਸਿਮਰਨ ਕਰਦੇ ਆ, ਇਹ ਕਰਮ ਕਮਾਉਂਦੇ ਆ, ਪਰ ਇਹ ਸਮਝਦੇ ਆ ਕਿ ਮਹਾਰਾਜ ਇਸ ਕੀਤੀ ਹੋਈ ਘਾਲ ਨੂੰ ਫਲ ਤੁਸਾਂ ਲਾਉਣਾ ਹੈ, ਕਿਉਂਕਿ ਕਿਸਾਨ ਬੀਜ ਬੀਜ ਸਕਦਾ ਫਲ ਨਹੀਂ ਲਾ ਸਕਦਾ ਹੈ, ਆਪਾਂ ਸੁਭ ਕਿਰਤ ਦਾ ਬੀਜ ਬੀਜਣਾ ਚਾਹੀਦਾ, ਮਹਾਰਾਜ ਜੀ ਦੇ ਪ੍ਰੇਮ ਦਾ ਬੀਜ ਬੀਜਣਾ ਚਾਹੀਦਾ, ਭਜਨ ਸਿਮਰਨ ਕਰਨ ਦਾ ਬੀਜ ਬੀਜਣਾ ਚਾਹੀਦਾ, ਫਿਰ ਮੇਰਾ ਵਾਹਿਗੁਰੂ ਫਲ ਵਰਦਾਤਾ ਹੈ। ਅਤੇ ਇਹ ਜਾਣ ਕਰਕੇ ਜਿਹੜੇ ਸਾਧ ਸੰਗਤ ਜੀ ਵਾਹਿਗੁਰੂ ਦੇ ਪਿਆਰ ਦੇ ਰੰਗ ਵਿੱਚ ਰੰਗੇ ਗਏ ਹਨ, ਗੁਰ ਸੇਵਾ ਤੇ ਜੁਗ ਚਾਰੇ ਜਾਤੇ, ਉਹਨਾਂ ਨੂੰ ਗੁਰੂ ਸਾਹਿਬ ਜੀ ਦੀ ਸੇਵਾ ਦੀ ਸਾਧ ਸੰਗਤ ਜੀ ਭਾਵਨਾ ਲੱਗ ਗਈ ਅਤੇ ਮਹਾਰਾਜ ਜੀ ਦੀ ਸੇਵਾ ਕਰਕੇ ਉਹ ਚੌਹਾਂ ਯੁੱਗਾਂ ਵਿੱਚ ਜਾਣੇ ਗਏ। ਵੇਖ ਲਓ ਜਿਸ ਜਿਸ ਨੇ ਗੁਰੂ ਜੀ ਦੀ ਸੇਵਾ ਕੀਤੀ ਹੈ ਚੌਹਾਂ ਯੁੱਗਾਂ ਵਿੱਚ ਉਹ ਪ੍ਰਸਿੱਧ ਹੋ ਗਏ, ਜਿਸ ਨੇ ਭਾਵਨਾ ਰੱਖ ਕਰਕੇ ਸਤਿਗੁਰੂ ਜੀ ਦੇ ਉੱਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਿਰੰਕਾਰ ਦਾ ਰੂਪ ਜਾਣ ਕਰਕੇ ਸੇਵਾ ਕੀਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਵੀ ਸਤਿਗੁਰਾਂ ਜੀ ਦੇ ਚਰਨਾਂ ਨੂੰ ਪਰਸਿਆ, ਬਾਬਾ ਬੁੱਢਾ ਸਾਹਿਬ ਨੇ ਸਿੱਖੀ ਭਾਵਨਾ ਰੱਖ ਕੇ ਸੇਵਾ ਕੀਤੀ ਹੈ, ਚੌਹਾਂ ਯੁੱਗਾਂ ਵਿੱਚ ਜਾਣੇ ਜਾਣ ਵਾਲੇ ਬਾਬਾ ਬੁੱਢਾ ਸਾਹਿਬ ਜੀ ਵਰਗੇ ਗੁਰਸਿੱਖ, ਭਾਈ ਪਾਰੋ ਜੀ ਵਰਗੇ ਗੁਰਸਿੱਖ, ਸਾਧ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਏਡੀ ਵਡਮੁੱਲੀ ਹੈ, ਜਿਹਨੇ ਸੱਚੇ ਪਾਤਸ਼ਾਹ ਜੀ ਦੀ ਸੇਵਾ ਦਾ ਬੀਜ ਬੀਜਿਆ ਨਾ ਆਪਣੇ ਸਰੀਰ ਰੂਪੀ ਖੇਤ ਦੇ ਅੰਦਰ, ਕਿਉਂਕਿ ਸਰੀਰ ਖੇਤ ਜੋ ਬੀਜੀ ਹੈ ਸੋ ਅੰਤ ਖਲੋਆ ਆਏ, ਅੰਤ ਦਾ ਸਮਾਂ ਜਦੋਂ ਆਉਂਦਾ ਉਹ ਸਾਹਮਣੇ ਆ ਕਰਕੇ ਕਰਮ ਖਲੋ ਜਾਂਦੇ, ਕਿਉਂਕਿ ਜਿਹੜੇ ਜਿਹੜੇ ਕਰਮ ਕਰਕੇ ਜੀਵ ਸੋਚਦਾ ਕਿ ਬੜਾ ਇਹ ਮੈਨੂੰ ਸੁੱਖ ਦੇ ਰਿਹਾ ਹੈ, ਰਸ ਆ ਰਿਹਾ ਹੈ, ਮਹਾਰਾਜ ਕਹਿੰਦੇ ਨੇ ਜਿਹੋ ਜਿਹੇ ਕਰਮ ਕੀਓ ਲਾਲਚ ਲੱਗ ਤਿਹ ਤਿਹ ਆਪ ਬੰਧਾਇਓ, ਉੱਥੇ ਉੱਥੇ ਤੂੰ ਆਪਣੇ ਆਪ ਨੂੰ ਉਹਨੇ ਉਹਨੇ ਰਸੇ ਹੋਰ ਪਾ ਰਿਹਾ ਹੈ। ਜੇ ਗੁਰੂ ਜੀ ਦੀ ਸੇਵਾ ਦਾ ਬੀਜ ਬੀਜੇਗਾ ਆਪਣੇ ਸਰੀਰ ਰੂਪੀ ਖੇਤ ਦੇ ਅੰਦਰ, ਮੇਰਾ ਵਾਹਿਗੁਰੂ ਫਲ ਵਰਦਾਤਾ ਹੈ, ਉਹਦੇ ਪਿਆਰ ਦੇ ਰੰਗ ਵਿੱਚ ਜਿਨ੍ਹਾਂ ਦਾ ਚਿੱਤ ਸਾਧ ਸੰਗਤ ਜੀ ਭਿੱਜ ਗਿਆ ਨਾ, ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ 'ਤੇ ਇਹ ਰਹਿਮਤ ਧਰਦੇ ਹੈ, ਗਰੀਬ ਨਿਵਾਸ ਸੱਚੇ ਪਾਤਸ਼ਾਹ ਸੇਵਾ ਦਾ ਫਲ ਇਹ ਦਿੰਦੇ ਹੈ ਕਿ ਉਹਨਾਂ ਨੂੰ ਚੌਹਾਂ ਯੁੱਗਾਂ ਦੇ ਅੰਦਰ ਪ੍ਰਸਿੱਧ ਕਰ ਦਿੰਦੇ ਹੈ। ਦੇਹਾਂ ਤਾਂ ਬਿਰਸ ਜਾਂਦੀਆਂ, ਨਹੀਂ ਰਹਿੰਦੀਆਂ ਦੇਹਾਂ, ਪਰ ਧਰੂ ਜੀ ਨੂੰ ਸਾਰੇ ਜਾਣਦੇ ਹੈ, ਪ੍ਰਹਿਲਾਦ ਜੀ ਨੂੰ ਸਾਰੇ ਜਾਣਦੇ ਹੈ, ਜਿਨ੍ਹਾਂ ਨੇ ਗੁਰੂ ਭਾਵਨਾ ਰੱਖ ਕਰਕੇ ਨਾਮ ਜਪਿਆ ਹੈ, ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਉਹ ਚੌਹਾਂ ਯੁੱਗਾਂ ਵਿੱਚ ਭਾਈ ਜਾਣੇ ਜਾਂਦੇ ਆ। ਫਿਰ ਪੜ੍ਹ ਦਿਓ ਦੁਬਾਰਾ। ਗੁਰ ਸੇਵਾ ਤੇ ਜੁਗ ਚਾਰੇ ਜਾਤੇ, ਗੁਰੂ ਸਾਹਿਬ ਜੀ ਦੀ ਸੇਵਾ ਨਾਲ ਸਾਧ ਸੰਗਤ ਜੀ ਜਿਹੜੇ ਆ ਯੁੱਗ ਕੀ ਹੈ, ਦੋ ਦੋ ਕੀ ਹੈ, ਜੀਵ ਤੇ ਈਸ਼ ਭਾਵ ਬਣਿਆ ਰਹਿੰਦਾ ਹੈ ਅੰਦਰ। ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੇ ਇਸ ਭਾਵ ਨੂੰ ਮਿਟਾ ਕਰਕੇ ਇਹੋ ਜਿਹੇ ਜਾਣੇ ਗਏ ਕਿ ਉਹ ਚਾਰ ਅਤਿ ਸੁੰਦਰ ਹੋਏ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰੋਂ ਜੀਵ ਭਾਵ ਮਿਟ ਗਿਆ,
ਬ੍ਰਹਮ ਰੂਪ ਨੂੰ ਭਾਈ ਉਹ ਪ੍ਰਾਪਤ ਹੋ ਜਾਂਦੇ ਆ ਗੁਰੂ ਜੀ ਦੀ ਸੇਵਾ ਕਰਕੇ। ਜਿਸ ਨੂੰ ਆਪ ਦੇ ਵਡਿਆਈ, ਜਿਹਨੂੰ ਮੇਰਾ ਵਾਹਿਗੁਰੂ ਆਪ ਨਾਮ ਦੀ ਵਡਿਆਈ ਦੇਵੇ। ਹਰ ਕੈ ਨਾਮ ਸਮਾ ਬਣਿਆ, ਉਹ ਹਰੀ ਨਾਮ ਦੇ ਅੰਦਰ ਮਹਾਰਾਜ ਕਹਿੰਦੇ ਫਿਰ ਸਮਾ ਜਾਂਦਾ ਹੈ, ਵਾਹਿਗੁਰੂ ਦੇ ਨਾਮ ਵਿੱਚ ਅਭੇਦ ਹੋ ਜਾਂਦਾ ਏ। ਮਾਇਆ ਮੋਹੇ ਹਰ ਚੇਤਾ ਨਾਹੀ, ਮਹਾਰਾਜ ਇਹ ਜੀਵ ਚੇਤੇ ਕਿਉਂ ਨਹੀਂ ਕਰਦੇ ਜਦੋਂ ਏਡਾ ਵੱਡਾ ਫਲ ਹੈ ਵਾਹਿਗੁਰੂ ਦੇ ਨਾਮ ਦੇ ਚੇਤੇ ਕਰਨ ਦਾ। ਸਤਿਗੁਰੂ ਜੀ ਕਹਿੰਦੇ ਮਾਇਆ ਨੇ ਮੋਹ ਲਿਆ ਹੈ, ਗੁਰਸਿੱਖੋ ਚਿੱਤ ਨੂੰ ਚੁਰਾ ਲਿਆ ਹੈ, ਇਸ ਕਰਕੇ ਚੇਤੇ ਨਹੀਂ ਕਰਦੇ ਪਰਮੇਸ਼ਰ ਨੂੰ, ਵਾਹਿਗੁਰੂ ਦੇ ਨਾਮ ਦਾ ਸਿਮਰਨ ਨਹੀਂ ਕਰਦੇ। ਮਾਇਆ ਨੇ ਪੁਨਾ ਪੁਨਾ ਚਿੱਤ ਚੁਰਾ ਛੱਡਿਆ ਹੈ, ਮਾਇਆ ਨੇ ਮੋਹ ਲਿਆ ਹੈ, ਆਕਰਸ਼ਿਤ ਕਰ ਲਿਆ ਆਪਣੇ ਵੱਲ, ਕਿਉਂਕਿ ਮਨ ਦਾ ਸੁਭਾਅ ਹੈ ਜਿਸ ਚੀਜ਼ ਦਾ ਪ੍ਰਭਾਵ ਪੈ ਜਾਂਦਾ ਨਾ ਇਹਦੇ ਉੱਤੇ, ਫਿਰ ਸਾਧ ਸੰਗਤ ਜੀ ਉਹੋ ਹੀ ਕਰਮ ਕਰਦਾ ਹੈ। ਮਾਇਆ ਦਾ ਇਹੋ ਜਿਹਾ ਪ੍ਰਭਾਵ ਪਿਆ, ਹੁਣ ਪਰਮੇਸ਼ਰ ਦਾ ਚੇਤਾ ਕਿੱਥੋਂ ਆਵੇ? ਸਤਿਗੁਰੂ ਜੀ ਕਹਿੰਦੇ ਮਾਇਆ ਨੇ ਮੋਹ ਲਿਆ ਇਸ ਦੇ ਚਿੱਤ ਨੂੰ, ਇਹ ਜਿਹੋ ਜਿਹੇ ਮਨ ਦੇ ਅੰਦਰ ਫੁਰਨੇ ਉਠਾਉਂਦਾ ਰਹਿੰਦਾ ਨਾ ਸਾਧ ਸੰਗਤ ਜੀ, ਉਹਦੇ ਨਾਲ ਤ੍ਰਿਪਤੀ ਨਹੀਂ ਆਉਂਦੀ, ਇਸ ਕਰਕੇ ਫਿਰ ਦੁਖੀ ਹੁੰਦਾ ਰਹਿੰਦਾ ਹੈ। ਅਤੇ ਮਾਇਆ ਨਾਲ ਕੌਣ ਰੱਜਿਆ ਹੈ? ਕੋਈ ਰੱਜ ਨਹੀਂ ਸਕਿਆ। ਮਹਾਰਾਜ ਕਹਿੰਦੇ ਇਸੇ ਕਰਕੇ ਭਾਈ ਇਹ ਮੋਹ ਲਿਆ ਮਨ ਨੂੰ ਇਸ ਦੇ ਨੂੰ ਮਾਇਆ ਨੇ, ਅਤੇ ਪਰਮੇਸ਼ਰ ਦਾ ਚੇਤਾ ਇਹਨੂੰ ਵਿਸਰ ਗਿਆ ਏ। ਜਮਪੁਰ ਬੱਧਾ ਦੁੱਖ ਸਹਾਏ, ਫਿਰ ਜਮਪੁਰੀ ਦੇ ਅੰਦਰ ਬੰਨਿਆ ਹੋਇਆ ਦੁੱਖਾਂ ਨੂੰ ਸਹਾਰਦਾ, ਸਜਾਵਾਂ ਨੂੰ ਸਹਾਰਦਾ ਏ। ਅੰਨਾ ਬੋਲਾ ਕਿਛ ਨਦਰ ਨਾ ਆਵੇ, ਸਤਿਗੁਰੂ ਜੀ ਕਹਿੰਦੇ ਵਕਾਰ ਫਿਰ ਅੰਨਿਆਂ ਕਰ ਛੱਡਦੇ ਆ, ਅੱਖਾਂ ਕਰਕੇ ਹੁੰਦਿਆਂ ਵੀ ਜੀਵ ਨੂੰ ਦਿਸਦਾ ਨਹੀਂ, ਅਤੇ ਬੋਲਾ ਹੋ ਜਾਂਦਾ ਸਾਧ ਸੰਗਤ ਜੀ ਕੰਨਾਂ ਕਰਕੇ ਵੀ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁਰੋਲ ਕਚੋਲਾ, ਇਹਨੂੰ ਮਹਾਰਾਜ ਦਾ ਸ਼ਬਦ ਫਿਰ ਕਿੱਥੋਂ ਸੁਣਦਾ? ਕੰਨਾਂ ਦੇ ਹੁੰਦਿਆਂ ਵੀ ਨਹੀਂ ਸੁਣਦਾ, ਕਿਉਂਕਿ ਅੰਦਰੋਂ ਧਿਆਨ ਨਹੀਂ ਨਾ ਟਿਕਿਆ ਹੋਇਆ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਵਕਾਰ ਅੰਨਿਆਂ ਕਰ ਛੱਡਦੇ ਹੈ, ਜਿਸ ਕਰਕੇ ਵੈਰਾਗ ਦੇ ਅਤੇ ਵਿਵੇਕ ਦੇ ਨੇਤਰ ਨਹੀਂ ਰਹਿੰਦੇ ਹਨ। ਵਿਵੇਕ ਦੇ ਅਤੇ ਸਾਧ ਸੰਗਤ ਜੀ ਵੈਰਾਗ ਦੇ ਨੇਤਰ ਹੋਣ ਤਾਂ ਦਿਸੇ ਨਾ ਕੁਛ, ਅਤੇ ਸ਼ਰਧਾ ਅਤੇ ਵਿਸ਼ਵਾਸ ਰੂਪੀ ਕੰਨ ਹੈ ਨਹੀਂ ਗੇ, ਸੁਣਦਾ ਹੈ ਇੱਕ ਕੰਨ ਤੋਂ ਦੂਸਰੇ ਬਾਹਰ ਕੱਢ ਛੱਡਦਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਕੁਛ ਨਜ਼ਰ ਨਾ ਆਵੇ, ਇਹਨੂੰ ਕੁਝ ਵੀ ਅੱਖਾਂ ਨਾਲ ਦਿਖਾਈ ਨਹੀਂ ਦਿੰਦਾ ਕਿ ਇੱਕ ਦਿਨ ਸਰੀਰ ਛੱਡ ਦੇਣਾ ਹੈ। ਮਨਮੁਖ ਪਾਪ ਪਚਾਵਣਿਆ, ਐਸਾ ਮਨਮੁਖ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਪਾਪਾਂ ਵਿੱਚ ਫਸ ਜਾਂਦਾ ਇਸ ਦਲਦਲ ਦੇ ਅੰਦਰ, ਅਤੇ ਮਹਾਰਾਜ ਕਹਿੰਦੇ ਉਹਦੇ ਅੰਦਰ ਹੀ ਪਚਾਵਣਿਆ ਭਾਈ ਸੜਦੇ ਰਹਿੰਦੇ ਆ, ਪਾਪਾਂ ਕਰਕੇ ਦੁਖੀ ਰਹਿੰਦੇ ਆ। ਇੱਕ ਰੰਗ ਰਾਤੇ ਜੋ ਤੁਧ ਆਪ ਲਿਵ ਲਾਏ, ਇੱਕ ਰੰਗ ਰਾਤੇ ਜੋ ਤੁਧ ਆਪ ਲਿਵ ਲਾਏ, ਮਹਾਰਾਜ ਜਿਨ੍ਹਾਂ ਦੀ ਤੁਸੀਂ ਆਪ ਲਿਵ ਲਾਈ ਹੈ ਨਾ, ਉਹ ਆਪ ਜੀ ਦੇ ਇੱਕ ਪਿਆਰ ਦੇ ਰੰਗ ਵਿੱਚ ਰੰਗੇ ਗਏ ਹੈ, ਜਿਨ੍ਹਾਂ ਦੀ ਲਿਵ ਮੇਰਾ ਵਾਹਿਗੁਰੂ ਆਪ ਜੋੜਦਾ ਹੈ, ਕਿਉਂਕਿ ਜੇ ਲਿਵ ਜੋੜਨ ਦਾ ਵੀ ਮਾਣ ਫੁਰਜੇ ਤਾਂ ਕਿੱਥੇ ਜੁੜਦੀ ਹੈ ਸਾਧ ਸੰਗਤ ਜੀ? ਸਤਿਗੁਰੂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਵਾਹਿਗੁਰੂ ਜਿਨ੍ਹਾਂ ਦੀ ਲਿਵ ਤੂੰ ਆਪ ਲਾਉਣਾ ਨਾ, ਉਹ ਤੇਰੇ ਪਿਆਰ ਦੇ ਰੰਗ ਵਿੱਚ ਰੰਗੇ ਜਾਂਦੇ ਆ। ਪਾਏ ਭਗਤ ਤੇਰਾ ਮਨ ਪਾਏ, ਉਹ ਪ੍ਰੇਮਾ ਭਗਤੀ ਕਰਦੇ ਆ, ਤੇ ਪ੍ਰੇਮਾ ਭਗਤੀ ਕਮਾਉਂਦੇ ਹੋਏ ਆਪ ਜੀ ਦੇ ਮਨ ਨੂੰ ਇਹ ਵਾਹਿਗੁਰੂ ਜੀ ਭਾ ਜਾਂਦੇ ਆ। ਸਤਿਗੁਰ ਸੇਵਨ ਸਦਾ ਸੁਖ ਦਾਤਾ, ਸਦਾ ਹੀ ਸਤਿਗੁਰੂ ਜੀ ਦੀ ਸੇਵਾ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਤਿਗੁਰੂ ਜੀ ਸੁੱਖਾਂ ਦੇ ਦਾਤੇ ਹੈ, ਮਹਾਰਾਜ ਸੱਚੇ ਪਾਤਸ਼ਾਹ ਸੁੱਖ ਦੇਣ ਵਾਲੇ ਆ ਗਰੀਬ ਨਿਵਾਜ, ਉਹ ਸੁੱਖ ਜਿਹੜਾ ਪੈਸਿਆਂ ਬਦਲੇ ਵੀ ਨਹੀਂ ਲੱਭਦਾ, ਉਹ ਸੁੱਖ ਸਾਧ ਸੰਗਤ ਜੀ ਦੁਨੀਆਂ ਦੇ ਕਿਸੇ ਪਦਾਰਥ ਬਦਲੇ ਨਹੀਂ ਮਿਲਦਾ। ਸੁੱਖਾਂ ਦੇ ਦਾਤੇ ਸਤਿਗੁਰਾਂ ਜੀ ਨੂੰ ਜਾਣ ਕਰਕੇ ਗੁਰਸਿੱਖ ਭਾਵਨਾ ਨਾਲ ਮਹਾਰਾਜ ਜੀ ਦੀ ਸੇਵਾ ਕਰਦੇ ਆ। ਸਭ ਇੱਛਾ ਆਪ ਪੂਜਾ ਬਣਿਆ, ਮੇਰਾ ਵਾਹਿਗੁਰੂ ਆਪ ਹੀ ਐਸੇ ਗੁਰਸਿੱਖਾਂ ਦੀਆਂ ਸਾਰੀਆਂ ਇੱਛਾ ਪੂਰੀਆਂ ਕਰ ਦਿੰਦਾ ਹੈ। ਐਸੇ ਸਿੱਖ ਨੂੰ ਇੰਦਰ ਦਾ ਰਾਜ ਵੀ ਤੁੱਛ ਪਾਛਦਾ ਹੈ, ਬ੍ਰਹਮਾ ਦੀ ਪਦਵੀ ਵੀ ਤੁੱਛ ਪਾਛਦੀ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ ਐਸੇ ਗੁਰਸਿੱਖਾਂ ਦੀਆਂ ਸਾਰੀਆਂ ਇੱਛਾਵਾਂ ਮੇਰਾ ਵਾਹਿਗੁਰੂ ਆਪ ਪੂਰੀਆਂ ਕਰ ਦਿੰਦਾ ਏ। ਹਰ ਜਿਓ ਤੇਰੇ ਸਦਾ ਸ਼ਰਨ ਆਏ, ਇਹ ਮੇਰੇ ਵਾਹਿਗੁਰੂ ਅਸੀਂ ਤਾਂ ਸਦਾ ਹੀ ਤੇਰੀ ਸ਼ਰਨ ਦੇ ਅੰਦਰ ਹਾਂ। ਇਹ ਪਰਮੇਸ਼ਰ ਦੀ ਸ਼ਰਨ ਪੈਣ ਵਾਸਤੇ ਸਤਿਗੁਰੂ ਸਾਨੂੰ ਸਿੱਖਿਆ ਦਿੰਦੇ ਹੈ,
ਭਾਵੇਂ ਕਿ ਪਹਿਲਾਂ ਅੱਖਾਂ ਨਾਲ ਨਹੀਂ ਮੇਰਾ ਵਾਹਿਗੁਰੂ ਦਿਸਦਾ, ਮਨ ਕਰਕੇ ਵੀ ਨਹੀਂ ਪਾਸਦਾ, ਪਰ ਮਹਾਰਾਜ ਕਹਿੰਦੇ ਸ਼ਰਨ ਪੈ ਜਾਈਏ ਪੂਰੇ ਗੁਰੂ ਜੀ ਦੀ। ਜਦੋਂ ਪੂਰੇ ਗੁਰੂ ਦੀ ਸ਼ਰਨ ਪਈਏ, ਇਹ ਫਿਰ ਮਹਾਰਾਜ ਦੀ ਜ਼ਿੰਮੇਵਾਰੀ ਹੈ ਨਾ। ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਅੱਖਾਂ ਨਾਲ ਦਿਖਾਉਂਦੇ। ਮਹਾਰਾਜ ਜਿਸ ਮਨ ਦੇ ਅੰਦਰ ਕਦੇ ਭਾਵ ਨਹੀਂ ਪਰਮੇਸ਼ਰ ਦਾ, ਸਪਰਸ਼ ਵੀ ਨਹੀਂ ਪ੍ਰਾਪਤ ਹੁੰਦਾ, ਉਸ ਮਨ ਨੂੰ ਅਨੁਭਵ ਦੇ ਦਿੰਦੇ ਆ, ਸਪਰਸ਼ ਦੇ ਦਿੰਦੇ ਸੱਚੇ ਪਾਤਸ਼ਾਹ ਜੀ ਮਹਾਰਾਜ, ਐਸੀ ਕਿਰਪਾ ਕਰਦੇ ਆ। ਪੰਕਤੀ ਫਿਰ ਪੜ੍ਹਦੇ ਹੋ। ਹਰ ਜਿਓ ਤੇਰੇ ਸਦਾ ਸ਼ਰਨ ਆਏ, ਮੇਰੇ ਵਾਹਿਗੁਰੂ ਅਸੀਂ ਤੇਰੀ ਸਦਾ ਹੀ ਸ਼ਰਨ ਦੇ ਅੰਦਰ ਹਾਂ। ਆਪੇ ਬਖਸ਼ ਦੇ ਵਡਿਆਏ, ਆਪ ਹੀ ਗੁਨਾਹਾਂ ਦੇ ਤਾਈਂ ਪਾਪਾਂ ਦੇ ਤਾਈਂ ਬਖਸ਼ ਕਰਕੇ ਮੇਰਾ ਵਾਹਿਗੁਰੂ ਆਪਣੇ ਸ਼ਬਦ ਦੀ ਨਾਮ ਦੀ ਵਡਿਆਈ ਦਿੰਦਾ ਏ ਜੀਆਂ ਨੂੰ। ਜਮ ਕਾਲ ਤਿਸ ਨੇੜ ਨਾ ਆਵੇ, ਜਿਹਨੂੰ ਸ਼ਬਦ ਦੀ ਵਡਿਆਈ ਮੇਰਾ ਵਾਹਿਗੁਰੂ ਦੇਵੇ, ਸਤਿਗੁਰੂ ਜੀ ਕਹਿੰਦੇ ਮੌਤ ਵੀ ਉਹਦਾ ਨੇੜਾ ਨਹੀਂ ਕਰ ਸਕਦੀ। ਉਹ ਮੌਤ ਨੂੰ ਵੀ ਪਛਾੜ ਕੇ ਸਿੱਟ ਦਿੰਦੇ ਹੈ। ਪ੍ਰਭ ਕਹਿ ਸਿਮਰਨ ਕਾਲ ਪਰ ਹਰੈ, ਇਹੋ ਜਿਹਾ ਮੇਰੇ ਵਾਹਿਗੁਰੂ ਦਾ ਸਿਮਰਨ ਵੈ, ਜਿਹੜਾ ਜਮ ਕਾਲ ਕਰ ਦੇਣ ਵਾਲਾ ਨਾ, ਉਹਨੂੰ ਵੀ ਉਹ ਪਛਾੜ ਦਿੰਦੇ ਆ, ਉਹਨਾਂ ਦੇ ਨੇੜੇ ਨਹੀਂ ਆ ਸਕਦੀ ਮੌਤ। ਜੋ ਹਰ ਹਰ ਨਾਮ ਧਿਆਵਣਿਆ, ਜੋ ਸਦਾ ਹੀ ਵਾਹਿਗੁਰੂ ਵਾਹਿਗੁਰੂ ਨਾਮ ਨੂੰ ਧਿਆਉਂਦੇ ਆ, ਉਹ ਸਾਧ ਸੰਗਤ ਜੀ ਕਾਲ ਨੂੰ ਵੀ ਆਪਣੇ ਨੇੜੇ ਨਹੀਂ ਆਉਣ ਦਿੰਦੇ। ਇਹੋ ਜਿਹਾ ਮੇਰੇ ਵਾਹਿਗੁਰੂ ਦਾ ਪਵਿੱਤਰ ਨਾਮ ਕਿ ਮੌਤ ਵੀ ਉਹਨਾਂ ਨੂੰ ਨਹੀਂ ਮਾਰਦੀ ਆ। ਅਨ ਦਿਨ ਰਾਤੇ ਜੋ ਹਰ ਪਾਏ, ਜਿਹੜੇ ਵਾਹਿਗੁਰੂ ਜੀ ਨੂੰ ਭਾ ਜਾਂਦੇ ਆ, ਉਹਨਾਂ ਦੀ ਨਿਸ਼ਾਨੀ ਕੀ ਹੈ? ਉਹ ਰਾਤ ਦਿਨ ਪਿਆਰ ਦੇ ਰੰਗ ਵਿੱਚ ਰੰਗੇ ਰਹਿੰਦੇ ਆ, ਨੇਤਰ ਸੱਜਲ ਰਹਿੰਦੇ ਆ, ਅੰਦਰੋਂ ਦੁੰਦਵਾਦ ਮਿਟ ਜਾਂਦਾ, ਕੋਈ ਬੁਰਾ ਨਹੀਂ ਲੱਗਦਾ, ਸਭ ਕੁਛ ਉਹਨਾਂ ਨੂੰ ਚੰਗਾ ਲੱਗਦਾ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਪਿਆਰ ਦੇ ਰੰਗ ਵਿੱਚ ਰੰਗਿਆ ਹੋਇਆਂ ਦੀ ਭਾਈ ਇਹ ਨਿਸ਼ਾਨੀ ਆ। ਮੇਰਾ ਪ੍ਰਭ ਮੇਲੇ ਮੇਲ ਮਿਲਾਏ, ਮੇਰੇ ਵਾਹਿਗੁਰੂ ਜੀ ਨੇ ਉਹਨਾਂ ਨੂੰ ਮਿਲਾਇਆ ਆਪਣੇ ਨਾਲ। ਕਿਵੇਂ ਮਿਲਾਇਆ? ਪਹਿਲਾਂ ਗੁਰੂ ਜੀ ਦੇ ਮੇਲ ਵਿੱਚ ਉਹਨਾਂ ਨੂੰ ਮਿਲਿਆ ਹੈ, ਪੂਰੇ ਗੁਰੂ ਜੀ ਦੀ ਸ਼ਰਨ ਵਿੱਚ ਲਿਆਂਦਾ ਪਰਮੇਸ਼ਰ ਨੇ ਪ੍ਰੇਰ ਕਰਕੇ, ਅਤੇ ਫਿਰ ਪੂਰੇ ਗੁਰੂ ਜੀ ਤੋਂ ਸਿੱਖਿਆ ਪ੍ਰਾਪਤ ਕਰਕੇ ਵਾਹਿਗੁਰੂ ਨੇ ਆਪ ਹੀ ਆਪਣੇ ਨਾਲ ਮੇਲ ਲਿਆ, ਵਿਧ ਵੀ ਬਣਾਈ ਪੂਰੇ ਗੁਰੂ ਜੀ ਦੀ ਸ਼ਰਨ ਵਿੱਚ ਲਿਆਉਣ ਦੀ, ਅਤੇ ਫਿਰ ਪੂਰੇ ਗੁਰੂ ਜੀ ਦੀ ਸਿੱਖਿਆ ਨੂੰ ਕਮਾਉਣ ਦਾ ਬਲ ਦਿੱਤਾ। ਇਹ ਸਤਿਗੁਰੂ ਜੀ ਵੇਖੋ, ਗਰੀਬ ਨਿਵਾਜ ਦੱਸਦੇ ਆਪ ਮਹਾਰਾਜ ਗੁਰੂ ਅੰਗਦ ਸਾਹਿਬ ਦੀ ਸ਼ਰਨ ਵਿੱਚ ਆਏ, ਅਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਸਾਨੂੰ ਨਿਰੰਕਾਰ ਨੇ ਆਪ ਹੀ ਕਿਰਪਾ ਕਰਕੇ ਪੂਰੇ ਗੁਰੂ ਜੀ ਦੀ ਸ਼ਰਨ ਵਿੱਚ ਲੈ ਆਉਂਦਾ। ਫਿਰ ਕਮਾਈ ਵੀ ਅਸੀਂ ਆਪੋ ਨਹੀਂ ਕੀਤੀ ਗੁਰਸਿੱਖੋ, ਇਹ ਨਿਰੰਕਾਰ ਨੇ ਸਾਥੋਂ ਕਿਰਪਾ ਕਰਕੇ ਸੇਵਾ ਕਰਾਈ, ਅਤੇ ਕਿਰਪਾ ਕਰਕੇ ਆਪ ਹੀ ਗੁਰੂ ਸਾਹਿਬ ਜੀ ਦੁਆਰਾ ਸਾਨੂੰ ਆਪਣੇ ਸਰੂਪ ਵਿੱਚ ਮੇਲ ਲਿਆ। ਮਹਾਰਾਜ ਸਿੱਖਾਂ ਨੂੰ ਜਾਚ ਦੱਸਦੇ ਆ ਮਿਲਣ ਦੀ, ਕਿ ਪਰਮੇਸ਼ਰ ਨੂੰ ਜੇ ਮਿਲਣਾ ਤਾਂ ਇਹ ਨਾ ਸਮਝਿਓ ਕਿ ਮੈਂ ਆਪ ਹੀ ਮਿਲਣਾ, ਨਹੀਂ ਵਾਹਿਗੁਰੂ ਨੇ ਆਪ ਹੀ ਮਿਲਣਾ। ਜਦੋਂ ਮਿਲਿਆ ਪੂਰੇ ਗੁਰੂ ਜੀ ਦੀ ਸ਼ਰਨ ਵਿੱਚ ਵਾਹਿਗੁਰੂ ਜੀ ਲੈ ਆਉਂਦੇ ਹੈ, ਅਤੇ ਪੂਰੇ ਗੁਰੂ ਜੀ ਦੀ ਸ਼ਰਨ ਹੀ ਪਰਮੇਸ਼ਰ ਨਾਲ ਮਿਲਾਉਂਦੀ ਹੈ। ਵਾਹਿਗੁਰੂ ਨੇ ਆਪ ਕਿਰਪਾ ਕਰਕੇ ਆਪਣੇ ਮੇਲ ਵਿੱਚ ਮਿਲਾ ਲਿਆ। ਸਦਾ ਸਦਾ ਸੱਚੇ ਤੇਰੇ ਸ਼ਰਨ ਆਏ, ਹੇ ਵਾਹਿਗੁਰੂ ਸਦਾ ਸਦਾ ਹਮੇਸ਼ਾ ਵਾਸਤੇ ਅਸੀਂ ਤੇਰੀ ਹੀ ਸ਼ਰਨ ਦੇ ਵਿੱਚ ਹਾਂ, ਤੇਰੀ ਸ਼ਰਨ ਤੋਂ ਕਦੇ ਪਾਸੇ ਨਾ ਹੋਈਏ। ਸਾਨੂੰ ਮਹਾਰਾਜ ਇਹ ਦਾਤ ਦਿਓ, ਸਦਾ ਹੀ ਆਪ ਜੀ ਦੀ ਸ਼ਰਨ ਵਿੱਚ ਰਹੀਏ। ਤੂੰ ਆਪੇ ਸੱਚ ਬੁਝਾਵਣਿਆ, ਤੂੰ ਆਪ ਹੀ ਕਿਰਪਾ ਕਰਕੇ ਸੱਚ ਸਰੂਪ ਨੂੰ ਬੁਝਾਉਣ ਵਾਲਾ ਹੈ, ਗੁਰਸਿੱਖ ਦੇ ਤਾਈਂ ਜਨਾਉਣ ਵਾਲਾ ਹੈ। ਮਹਾਰਾਜ ਕਹਿੰਦੇ ਕੋਈ ਹੋਰ ਨਹੀਂ ਜਣਾ ਸਕਦਾ ਗੁਰਸਿੱਖੋ, ਮੇਰਾ ਵਾਹਿਗੁਰੂ ਆਪ ਹੀ ਆਪਣੇ ਸੱਚ ਸਰੂਪ ਨੂੰ ਜਨਾਉਣ ਵਾਲਾ ਹੈ। ਜਿਨ ਸੱਚ ਜਾਤਾ ਸੇ ਸੱਚ ਸਮਾਣੇ, ਜਿਹੜੇ ਸੱਚੇ ਨੂੰ ਜਾਣ ਲੈਂਦੇ ਆ ਨਾ, ਉਹ ਸੱਚੇ ਦੇ ਵਿੱਚ ਹੀ ਸਮਾ ਜਾਂਦੇ ਆ, ਦੁਬਾਰਾ ਪਲਟ ਕੇ ਦੱਸ ਨਹੀਂ ਸਕਦੇ ਕਿ ਉਹ ਸਰੂਪ ਕਿਹੋ ਜਿਹਾ, ਉਹ ਆਨੰਦ ਕਿਹੋ ਜਿਹਾ। ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਭਾਈ ਸੱਚ ਸਰੂਪ ਨੂੰ ਜਾਣ ਲਿਆ ਨਾ, ਉਹ ਸੱਚ ਸਰੂਪ ਦੇ ਅੰਦਰ ਹੀ ਅਭੇਦ ਹੋ ਜਾਂਦੇ ਆ। ਹਰ ਗੁਣ ਗਾਵਹੇ ਸੱਚ ਵਖਾਣੇ, ਉਹ ਹਰੀ ਦੇ ਗੁਣਾਂ ਨੂੰ ਗਾਉਂਦੇ ਆ। ਕਿਵੇਂ ਗਾਉਂਦੇ ਆ? ਮਹਾਰਾਜ ਕਹਿੰਦੇ ਸੱਚੇ ਨਾਮ ਦਾ ਆਪਣੇ ਮੁਖ ਤੋਂ ਵਖਿਆਨ ਕਰਦੇ ਆ, ਸੱਚੇ ਨਾਮ ਨੂੰ ਉਚਾਰਨ ਕਰਦੇ ਆ, ਵਾਹਿਗੁਰੂ ਦੀ ਉਸਤਤ ਆਪਣੇ ਮੁਖ ਤੋਂ ਕਰਦੇ ਆ। ਇਸ ਤਰ੍ਹਾਂ ਉਹਨਾਂ ਦੇ ਗੁਣ ਗਾਉਣ ਦਾ ਸੁਭਾਅ ਹੁੰਦਾ ਏ। ਨਾਨਕ ਨਾਮ ਰਤੇ ਬੈਰਾਗੇ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ਼ਬਦ ਦੀ ਸੰਪੂਰਨਤਾ ਕਰਦੇ ਹੋਏ ਹਜ਼ੂਰ ਕਹਿੰਦੇ ਨੇ, ਜਿਹੜੇ ਨਾਮ ਨਾਲ ਰੰਗੇ ਜਾਂਦੇ ਹਨ ਉਹ ਗੁਰਸਿੱਖੋ ਉਹ ਬੈਰਾਗੀ ਹੁੰਦੇ ਆ। ਉਹਨਾਂ ਦੇ ਅੰਦਰ ਤਰ ਤਮ ਤਰ ਤੀਬਰ ਬੈਰਾਗ ਹੁੰਦਾ ਹੈ,
ਉਹਨਾਂ ਨੂੰ ਇਹ ਸੰਸਾਰ ਦੇ ਰਾਜ ਤੋਂ ਲੈ ਕਰਕੇ ਬ੍ਰਹਮਾ ਦੇ ਰਾਜ ਤੱਕ ਦੇ ਸੁੱਖ ਜਿਹੜੇ ਆ ਉਹ ਤੁੱਛ ਪਾਸਦੇ ਆ। ਕੋਈ ਉਹਨਾਂ ਨੂੰ ਚੀਜ਼ ਲਵਾਏ ਮਾਨ ਨਹੀਂ ਕਰ ਸਕਦੀ। ਨਹੀਂ ਤਾਂ ਵੇਖ ਲਓ ਸਿੱਧ ਵੀ ਜਿਹੜੇ ਸਾਧ ਸੰਗਤ ਜੀ ਡੋਲ ਜਾਂਦੇ ਸੀਗੇ, ਬੜੇ ਬੜੇ ਰਿਖੀ ਡੋਲ ਜਾਂਦੇ ਸੀ ਮਾਇਆ ਦੇ ਪ੍ਰਭਾਵ ਅੱਗੇ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਨੂੰ ਇਹੋ ਜਿਹਾ ਸ਼ਬਦ ਦਾ ਰਸ ਦਿੱਤਾ ਹੈ। ਗਰੀਬੀ ਭਾਵ ਵਿੱਚ ਰਹਿੰਦੇ ਹੋਏ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਿੱਖ ਵੈਰਾਗੀ ਚਿੱਤ ਵਾਲੇ ਹੁੰਦੇ ਆ, ਜਿਨ੍ਹਾਂ ਨੂੰ ਕਿਸੇ ਪ੍ਰਕਾਰ ਦੇ ਰਾਜ ਦੇ ਸੁੱਖ ਦੀ ਸਾਧ ਸੰਗਤ ਜੀ ਕਾਮਨਾ ਹੀ ਨਹੀਂ ਫੁਰਦੀ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨਾਮ ਵਿੱਚ ਰੰਗੇ ਹੋਏ ਗੁਰਸਿੱਖ ਦਾ ਜੀਵ ਦਾ ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਪਹਿਲਾ ਚਿੰਨ੍ਹ ਮੈਂ ਕਿ ਉਹਦਾ ਚਿੱਤ ਵੈਰਾਗੀ ਹੁੰਦਾ ਹੈ, ਉਹਨੂੰ ਸੰਸਾਰ ਦੇ ਪਦਾਰਥ ਮੋਹਦੇ ਨਹੀਂ ਹਨ, ਕਿਉਂਕਿ ਉਹ ਤਾਂ ਏਕਤਾ ਪਾ ਚੁੱਕਾ ਹੈ ਵਾਹਿਗੁਰੂ ਦੇ ਸਰੂਪ ਦੇ ਅੰਦਰ। ਵਾਹਿਗੁਰੂ ਤੋਂ ਭਿੰਨ ਕੋਈ ਚੀਜ਼ ਹੋਵੇ ਤਾਂ ਫਿਰ ਤਾਂ ਸਾਧ ਸੰਗਤ ਜੀ ਉਹ ਪ੍ਰਾਪਤ ਕਰ ਲੈਣ, ਉਹਨਾਂ ਤਾਂ ਸਾਰਾ ਕੁਛ ਹੀ ਪ੍ਰਾਪਤ ਕਰ ਲਿਆ ਹੈ, ਇਸ ਕਰਕੇ ਹੋਰ ਕੁਝ ਪ੍ਰਾਪਤ ਕਰਨ ਦੀ ਇੱਛਾ ਨਹੀਂ ਰਹਿੰਦੀ, ਚਿੱਤ ਵੈਰਾਗੀ ਹੋ ਜਾਂਦਾ ਏ। ਨਿਜ ਘਰ ਤਾੜੇ ਲਾਵਣਿਆ, ਉਹ ਨਿਜ ਸਰੂਪ ਜਿਹੜਾ ਹੈ ਨਾ, ਨਿਜ ਘਰ ਸਰੂਪ ਰੂਪੀ ਘਰ, ਉਹਦੇ ਅੰਦਰ ਸਾਧ ਸੰਗਤ ਜੀ ਤਾੜੀ ਕੀ ਹੈ ਸਮਾਧੀ ਲਾ ਲੈਂਦੇ ਹੈ, ਸਦਾ ਹੀ ਸਮਾਧ ਚਿੱਤ ਰਹਿੰਦੇ ਹੈ। ਜੇ ਨੇਤਰਾਂ ਕਰਕੇ ਵੇਖਦੇ ਵੀ ਹੈ ਨਾ ਸੰਸਾਰ ਨੂੰ, ਤਾਂ ਵੀ ਉਹਨਾਂ ਦੀ ਸਮਾਧੀ ਲੱਗੀ ਰਹਿੰਦੀ ਹੈ, ਕਿਉਂਕਿ ਇੱਕ ਤੋਂ ਬਿਨਾਂ ਕੁਝ ਹੋਰ ਨਹੀਂ ਵੇਖਦੇ। ਕੰਨਾਂ ਨਾਲ ਜੇ ਉਹਨਾਂ ਨੂੰ ਕੁਝ ਸੁਣਨ ਨੂੰ ਵੀ ਪ੍ਰਾਪਤ ਹੁੰਦਾ ਹੈ ਤਾਂ ਉਹ ਸਾਧ ਸੰਗਤ ਜੀ ਜੇਤਾ ਸੁਣਨਾ ਤੇਤਾ ਨਾਮ ਵਾਲੀ ਅਵਸਥਾ ਹੈ, ਅਤੇ ਉਹਨਾਂ ਨੂੰ ਸਦਾ ਹੀ ਸਮਾਧੀ ਵਾਲੀ ਦਾਤ ਜਿਹੜੀ ਉਹ ਪ੍ਰਾਪਤ ਹੁੰਦੀ ਹੈ। ਮਹਾਰਾਜ ਨੇ ਇਹ ਦੋ ਨਿਸ਼ਾਨੀਆਂ ਦੱਸੀਆਂ ਪਿਆਰ ਵਿੱਚ ਰੰਗੇ ਹੋਏ ਦੀਆਂ ਸ਼ਬਦ ਦੀ ਸਮਾਪਤੀ ਕਰਦਿਆਂ ਹੋਇਆਂ ਕਿ ਗੁਰਸਿੱਖੋ ਜਿਹਦੇ ਵਾਸਤੇ ਮੇਰਾ ਵਾਹਿਗੁਰੂ ਪ੍ਰਤੱਖ ਰੂਪ ਹੋ ਗਿਆ ਨਾ, ਪਿਆਰ ਵਿੱਚ ਉਹਦਾ ਚਿੱਤ ਭਿੱਜਿਆ ਰਹਿੰਦਾ ਸਦਾ ਵੈਰਾਗੀ ਰਹਿੰਦਾ ਹੈ, ਅਤੇ ਮਹਾਰਾਜ ਕਹਿੰਦੇ ਭਾਈ ਉਹਦੀ ਸਮਾਧੀ ਹਰ ਵੇਲੇ ਲੱਗੀ ਰਹਿੰਦੀ ਹੈ। ਭਾਵੇਂ ਕਿ ਸਮਾਧੀ ਦੇ ਬੜੇ ਲੱਛਣ ਹਨ ਸਾਧ ਸੰਗਤ ਜੀ, ਸਮਾਧੀ ਆਰੰਭ ਕਿਵੇਂ ਹੁੰਦੀ ਹੈ ਅਤੇ ਜਿਹੜੀ ਹੈ ਸਾਵਕਲਪ ਸਮਾਧੀ ਉਹ ਕੀ ਹੈ, ਨਿਰਵਕਲਪ ਸਮਾਧੀ ਕੀ ਹੈ, ਇਹ ਸਮਾਧੀ ਦੀ ਬਾਬਤ ਬੜਾ ਲੰਮਾ ਵਿਸ਼ਾ। ਸਤਿਗੁਰੂ ਜੀ ਕਹਿੰਦੇ ਭਾਈ ਜਿਹਦਾ ਇੱਕ ਵਿੱਚ ਚਿੱਤ ਟਿਕ ਗਿਆ ਨਾ, ਉਹਨੂੰ ਸਦਾ ਲਈ ਸਮਾਧੀ ਪ੍ਰਾਪਤ ਹੋ ਜਾਂਦੀ ਹੈ। ਉਹ ਚਾਹੇ ਜਾਗਦਾ ਹੈ, ਚਾਹੇ ਸੁੱਤਾ ਹੈ, ਚਾਹੇ ਸੱਚਮੁੱਚ ਬੈਠਾ ਹੋਇਆ ਸਮਾਧੀ ਲਾ ਕਰਕੇ, ਉਹ ਸਦਾ ਹੀ ਉਹਦੀ ਤਾੜੀ ਲੱਗੀ ਰਹਿੰਦੀ ਹੈ, ਮਹਾਰਾਜ ਜੀ ਦੇ ਨਾਲ ਉਹਦਾ ਚਿੱਤ ਜੁੜਿਆ ਰਹਿੰਦਾ ਹੈ। ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਅਸ਼ਟਪਦੀ ਦੇ ਅੰਦਰ ਹਜ਼ੂਰ ਨੇ ਸਿੱਖਿਆ ਬਖਸ਼ਿਸ਼ ਕੀਤੀ ਹੈ। ਗਰੀਬ ਨਿਵਾਜ ਸਤਿਗੁਰੂ ਜੀ ਰਹਿਮਤ ਕਰਨ, ਮਹਾਰਾਜ ਜੀ ਦਾ ਅੰਮ੍ਰਿਤ ਪਵਿੱਤਰ ਉਪਦੇਸ਼ ਹਿਰਦੇ 'ਚ ਵਸੇ, ਹੋਈਆਂ ਭੁੱਲਾਂ ਬਖਸ਼ ਲੈਣੀਆਂ ਜੀ। ਜਿਨਾ ਸੱਚ ਜਾਤਾ ਸੇ ਸੱਚ ਸਮਾਣੇ, ਹਰ ਗੁਣ ਗਾਵੇ ਸੱਚ ਵਖਾਣੇ, ਨਾਨਕ ਨਾਮ ਰਤੇ ਬੈਰਾਗੇ, ਨਿਜ ਘਰ ਤਾੜੇ ਲਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।